ਭੈਰੋ ਮਹਿਲਾ ਪੰਜਵਾਂ ਬਿਨ ਬਾਜੇ ਕੈਸੋ ਨਿਰਤਕਾਰੀ ਬਿਨ ਕੰਠੈ ਕੈਸੇ ਗਾਵਨ ਹਾਰੀ ਜੀਲ ਬਿਨਾ ਕੈਸੇ ਬਜੈ ਰਬਾਬ ਨਾਮ ਬਿਨਾ ਬਿਰਥੇ ਸਭ ਕਾਜ ਨਾਮ ਬਿਨਾ ਕਹੋ ਕੋ ਤਰਿਆ ਬਿਨ ਸਤਿਗੁਰ ਕੈਸੇ ਪਾਰ ਪਰਿਆ ਰਹਾਓ ਬਿਨ ਜਿਹਵਾ ਕਹਾਂ ਕੋ ਬਖਤਾ ਬਿਨ ਸ਼ਰਵਨਾ ਕਹਾਂ ਕੋ ਸੁਨਤਾ ਬਿਨ ਨੇਤਰਾ ਕਹਾਂ ਕੋ ਪੇਖੈ ਬਿਨਾ ਨਾਮ ਨਰ ਕਹੀ ਨ ਲੇਖੈ ਬਿਨ ਵਿਦਿਆ ਕਹਾਂ ਕੋਈ ਪੰਡਿਤ ਬਿਨ ਅਮਰੈ ਕੈਸੇ ਰਾਜ ਮੰਡਿਤ ਬਿਨ ਬੂਝੇ ਕਹਾਂ ਮਨ ਠਹਿਰਾਨਾ ਨਾਮ ਬਿਨਾ ਸਭ ਜਗ ਬਉਰਾਨਾ ਬਿਨ ਬੈਰਾਗ ਕਹਾਂ ਬੈਰਾਗੀ ਬਿਨ ਹਉ ਤਿਆਗ ਕਹਾਂ ਕੋ ਤਿਆਗੀ ਬਿਨ ਬਸ ਪੰਚ ਕਹਾਂ ਮਨ ਚੂਰੇ ਨਾਮ ਬਿਨਾ ਸਦ ਸਦ ਹੀ ਝੂਰੇ ਬਿਨ ਗੁਰ ਦੀਖਿਆ ਕੈਸੇ ਗਿਆਨ ਬਿਨ ਪੇਖੇ ਕਹੋ ਕੈਸੋ ਧਿਆਨ ਬਿਨ ਭੈ ਕਥਨੀ ਸਰਬ ਵਿਕਾਰ ਕਹੋ ਨਾਨਕ ਦਰ ਕਾ ਵਿਚਾਰ ਭੈਰੋਂ ਮਹਿਲਾ ਪੰਜਵਾਂ ਹਉ ਮੈਂ ਰੋਗ ਮਾਨੁਖ ਕਉ ਦੀਨਾ ਕਾਮ ਰੋਗ ਮੈਗਲ ਬਸ ਲੀਨਾ ਦ੍ਰਿਸ਼ਟ ਰੋਗ ਪਚ ਮੂਏ ਪਤੰਗਾ ਨਾਦ ਰੋਗ ਖਪ ਗਏ ਕੁਰੰਗਾ ਜੋ ਜੋ ਦੀਸੈ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰ ਜੋਗੀ ਰਹਾਓ ਜਿਹਵਾ ਰੋਗ ਮੀਨ ਗ੍ਰਸਿਆਨੋ ਬਾਸਨ ਰੋਗ ਭਵਰ ਬਿਨਸਾਨੋ ਹੇਤ ਰੋਗ ਕਾ ਸਗਲ ਸੰਸਾਰਾ ਤ੍ਰਿਵਿਦ ਰੋਗ ਮਹ ਬਦੇ ਬਿਕਾਰਾ ਰੋਗੇ ਮਰਤਾ ਰੋਗੇ ਜਨਮੈ ਰੋਗੇ ਫਿਰ ਜੋਨੀ ਭਰਮੈ ਰੋਗ ਬੰਦ ਰਹਿਣ ਰਤੀ ਨਾ ਪਾਵੈ ਬਿਨ ਸਤਿਗੁਰ ਰੋਗ ਕਤਹ ਨਾ ਜਾਵੈ ਪਾਰ ਬ੍ਰਹਮ ਜਿਸ ਕੀਨੀ ਦਇਆ ਬਾਹ ਪਕੜ ਰੋਗੋਂ ਕੱਢ ਲਿਆ ਟੂਟੇ ਬੰਧਨ ਸਾਧ ਸੰਗ ਪਾਇਆ ਕਹੋ ਨਾਨਕ ਗੁਰ ਰੋਗ ਮਿਟਾਇਆ ਭੈਰੋਂ ਮਹਿਲਾ ਪੰਜਵਾਂ ਚੀਤ ਆਵੈ ਤਾਂ ਮਹਾ ਆਨੰਦ ਚੀਤ ਆਵੈ ਤਾਂ ਸਭ ਦੁੱਖ ਭੰਜ ਚੀਤ ਆਵੈ ਤਾਂ ਸ਼ਰਧਾ ਪੂਰੀ ਚੀਤ ਆਵੈ ਤਾਂ ਕਬ ਹੈ ਨਾ ਝੂਰੀ ਅੰਤਰ ਰਾਮ ਰਾਏ ਪ੍ਰਗਟੇ ਆਏ ਗੁਰਪੂਰੈ ਦੀਓ ਰੰਗ ਲਾਏ ਰਹਾਓ ਚੀਤ ਆਵੈ ਤਾਂ ਸਰਬ ਕੋ ਰਾਜਾ ਚੀਤ ਆਵੈ ਤਾਂ ਪੂਰੇ ਕਾਜਾ ਚੀਤ ਆਵੈ ਤਾਂ ਰੰਗ ਗੁਲਾਲ ਚੀਤ ਆਵੈ ਤਾਂ ਸਦਾ ਨਿਹਾਲ ਚੀਤ ਆਵੈ ਤਾਂ ਸਦ ਧਨਵੰਤਾ ਚੀਤ ਆਵੈ ਤਾਂ ਸਦ ਨਿਬਰੰਤਾ ਚੀਤ ਆਵੈ ਤਾਂ ਸਭ ਰੰਗ ਮਾਣੇ ਚੀਤ ਆਵੈ ਤਾਂ ਚੁੱਕੀ ਕਾਣੇ ਚੀਤ ਆਵੇ ਤਾਂ ਸਹਿਜ ਘਰ ਪਾਇਆ ਚੀਤ ਆਵੇ ਤਾਂ ਸੁੰਨ ਸਮਾਇਆ ਚੀਤ ਆਵੇ ਸਦ ਕੀਰਤਨ ਕਰਤਾ ਮਨ ਮਾਨਿਆ ਨਾਨਕ ਭਗਵੰਤਾ ਭੈਰੋ ਮਹਿਲਾ ਪੰਜਵਾਂ ਬਾਪ ਹਮਾਰਾ ਸਦ ਚਰਨਜੀਵੀ ਭਾਈ ਹਮਾਰੇ ਸਦ ਹੀ ਜੀਵੀ ਮੀਤ ਹਮਾਰੇ ਸਦਾ ਅਵਿਨਾਸ਼ੀ ਕੁਟੰਬ ਹਮਾਰਾ ਨਿਜ ਘਰ ਵਾਸੀ ਹਮ ਸੁਖ ਪਾਇਆ ਤਾਂ ਸਭ ਹੈ ਸੁਹੇਲੇ ਗੁਰਪੂਰੈ ਪਿਤਾ ਸੰਗ ਮੇਲੇ ਰਹਾਓ ਮੰਦਰ ਮੇਰੇ ਸਭ ਤੇ ਉੱਚੇ ਦੇਸ਼ ਮੇਰੇ ਬੇਅੰਤ ਅਪੂਛੇ ਰਾਜ ਹਮਾਰਾ ਸਦ ਹੀ ਨਿਹਚਲ ਮਾਲ ਹਮਾਰਾ ਅਖੂਟ ਅਬੇਚਲ ਸ਼ੋਭਾ ਮੇਰੀ ਸਭ ਜੁਗਯੰਤਰ ਬਾਜ ਹਮਾਰੀ ਥਾਨ ਥਨੰਤਰ ਕੀਰਤ ਹਮਰੀ ਘਰ ਘਰ ਹੋਈ ਭਗਤ ਹਮਾਰੀ ਸਭ ਨੀ ਲੋਈ ਪਿਤਾ ਹਮਾਰੇ ਪ੍ਰਗਟੇ ਮਾਜ ਪਿਤਾ ਪੂਤ ਰਲ ਕੀਨੀ ਸਾਂਝ ਕਹੋ ਨਾਨਕ ਜੋ ਪਿਤਾ ਪਤੀਨੇ ਪਿਤਾ ਪੂਤ ਏਕੈ ਰੰਗ ਲੀਨੇ ਭੈਰੋਂ ਮਹਿਲਾ ਪੰਜਵਾਂ ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ ਹਮ ਅਪਰਾਧੀ ਤੁਮ ਬਖਸ਼ਾਤੇ ਜਿਸ ਪਾਪੀ ਕੋ ਮਿਲੈ ਨਾ ਢੋਈ ਸ਼ਰਨ ਆਵੈ ਤਾਂ ਨਿਰਮਲ ਹੋਈ ਸੁਖ ਪਾਇਆ ਸਤਿਗੁਰੂ ਮਨਾਏ ਸਭ ਫਲ ਪਾਏ ਗੁਰੂ ਧਿਆਏ ਰਹਾਓ ਪਾਰ ਬ੍ਰਹਮ ਸਤਿਗੁਰ ਆਦੇਸ਼ ਮਨ ਤਨ ਤੇਰਾ ਸਭ ਤੇਰਾ ਦੇਸ਼ ਚੂਕਾ ਪੜਦਾ ਤਾਂ ਨਦਰੀ ਆਇਆ ਖਸਮ ਤੂੰ ਹੈ ਸਭਨਾ ਕੇ ਰਾਇਆ ਤਿਸ ਭਾਣਾ ਸੂਕੇ ਕਾਸ਼ਟ ਹਰਿਆ ਤਿਸ ਭਾਣਾ ਤਾਂ ਥਲ ਸਿਰ ਸਰਿਆ ਤਿਸ ਭਾਣਾ ਤਾਂ ਸਭ ਫਲ ਪਾਏ ਚਿੰਤ ਗਈ ਲਗ ਸਤਿਗੁਰ ਪਾਏ ਹਰਾਮ ਖੋਰ ਨਿਰਗੁਣ ਕਉ ਤੂਠਾ ਮਨ ਤਨ ਸ਼ੀਤਲ ਮਨ ਅੰਮ੍ਰਿਤ ਬੂਠਾ ਪਾਰ ਬ੍ਰਹਮ ਗੁਰ ਭਏ ਦਿਆਲਾ ਨਾਨਕ ਦਾਸ ਦੇਖ ਭਏ ਨਿਹਾਲਾ ਭੈਰੋ ਮਹਿਲਾ ਪੰਜਵਾਂ
ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ, ਸਤਿਗੁਰ ਮੇਰਾ ਸਬਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੁਲਾਗਾ ਸੇਵ, ਰਹਾਓ ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ, ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ, ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀ ਬਾਣ, ਸਤਿਗੁਰ ਕਹਿ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ, ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੈ, ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਪੈਰੋ ਮਹਿਲਾ ਪੰਜਵਾਂ, ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਇਆ, ਨਾਮ ਲੈਤ ਸਗਲ ਪੁਰਬਾਇਆ, ਨਾਮ ਲੈਤ ਅੱਠ ਸੱਠ ਮਜਨਾਇਆ, ਤੀਰਥ ਹਮਰਾ ਹਰ ਕੋ ਨਾਮ, ਗੁਰੂ ਉਪਦੇਸ਼ਿਆ ਤਤ ਗਿਆਨ। ਰਹਾਓ ਨਾਮ ਲੈਤ ਦੁੱਖ ਦੂਰ ਪਰਾਨਾ, ਨਾਮ ਲੈਤ ਅਤਮੂੜ ਸੁਗਿਆਨਾ, ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈਤ ਛੁੱਟੇ ਜੰਜਾਰਾ, ਨਾਮ ਲੈਤ ਜਮ ਨੇੜ ਨਾ ਆਵੈ, ਨਾਮ ਲੈਤ ਦਰਗਹਿ ਸੁਖ ਪਾਵੈ, ਨਾਮ ਲੈਤ ਪ੍ਰਭ ਕਹਿ ਸ਼ਾਬਾਸ਼, ਨਾਮ ਹਮਾਰੀ ਸਾਚੀ ਰਾਸ, ਗੁਰ ਉਪਦੇਸ਼ ਕਹਿਓ ਇਹ ਸਾਰ, ਹਰ ਕੀਰਤ ਮਨ ਨਾਮ ਆਧਾਰ, ਨਾਨਕ ਉਧਰੇ ਨਾਮ ਪੁਨਹਿ ਚਾਰ, ਅਵਰ ਕਰਮ ਲੋਕਹਿ ਪਤੀਆਰ। ਭੈਰੋ ਮਹਿਲਾ ਪੰਜਵਾਂ, ਨਮਸਕਾਰ ਤਾਂ ਕਉ ਲਖ ਬਾਰ, ਇਹ ਮਨ ਦੀਜੈ ਤਾਂ ਕਉ ਵਾਰ, ਸਿਮਰਨ ਤਾਂ ਕਹਿ ਮਿਟਹਿ ਸੰਤਾਪ, ਹੋਏ ਆਨੰਦ ਨਾ ਵਿਆਪਹਿ ਤਾਪ, ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਰਹਾਓ ਜਾਂ ਕੀ ਦ੍ਰਿਸ਼ਟ ਦੁੱਖ ਡੇਰਾ ਢਹਿ, ਅੰਮ੍ਰਿਤ ਨਾਮ ਸ਼ੀਤਲ ਮਨ ਗਹਿ, ਅਨਿਕ ਭਗਤ ਜਾਂ ਕੇ ਚਰਨ ਪੁਜਾਰੀ, ਸਗਲ ਮਨੋਰਥ ਪੂਰਨ ਹਾਰੀ, ਖਿਨ ਮਹਿ ਊਣੇ ਸੂ ਭਰ ਭਰਿਆ, ਖਿਨ ਮਹਿ ਸੂਕੇ ਕੀਨੇ ਹਰਿਆ, ਖਿਨ ਮਹਿ ਨੀਥਾਵੇਂ ਕੋ ਦੀਨੋ ਥਾਨ, ਖਿਨ ਮਹਿ ਨਿਮਾਣੇ ਕੋ ਦੀਨੋ ਮਾਨ, ਸਭ ਮਹਿ ਏਕ ਰਹਿਆ ਭਰ ਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ, ਹਰ ਕੀਰਤਨ ਤਾਂ ਕੋ ਆਧਾਰ, ਕਹੋ ਨਾਨਕ ਜਿਸ ਆਪ ਦਿਆਰ। ਭੈਰੋ ਮਹਿਲਾ ਪੰਜਵਾਂ, ਮੋਹੇ ਦੁਹਾਗਨ ਆਪ ਸ਼ਿੰਗਾਰੀ, ਰੂਪ ਰੰਗ ਦੇ ਨਾਮ ਸਵਾਰੀ, ਮਿਟਿਓ ਦੁੱਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ, ਸਖੀ ਸਹੇਰੀ ਮੇਰੇ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹੇ ਕੰਤ। ਰਹਾਓ ਤਪਤ ਬੁੱਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭਏ ਪਰਗਾਸਾ, ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ, ਜਾਂ ਕੋ ਪ੍ਰਗਟ ਭਏ ਗੋਪਾਲ, ਤਾਂ ਕੇ ਦਰਸ਼ਨ ਸਦਾ ਨਿਹਾਲ, ਸਰਬ ਗੁਣਾ ਤਾਂ ਕੇ ਬਹੁਤ ਨਿਧਾਨ, ਜਾਂ ਕੋ ਸਤਿਗੁਰ ਦੀ ਓ ਨਾਮ, ਜਾਂ ਕੋ ਭੇਟਿਓ ਠਾਕੁਰ ਆਪਣਾ, ਮਨ ਤਨ ਸ਼ੀਤਲ ਹਰ ਹਰ ਜਪਨਾ, ਕਹੋ ਨਾਨਕ ਜੋ ਜਨ ਪ੍ਰਭ ਪਾਏ, ਤਾਂ ਕੀ ਰੇਨ ਬਿਰਲਾ ਕੋ ਪਾਏ। ਭੈਰੋ ਮਹਿਲਾ ਪੰਜਵਾਂ, ਚਿਤਵਤ ਪਾਪ ਨਾ ਆਲਕ ਆਵੈ, ਬੇਸੂਆ ਭਜਤ ਕਿਸ ਨਹਿ ਸ਼ਰਮਾਵੈ, ਸਾਰੋ ਦਿਨ ਸਮਜੂਰੀ ਕਰੈ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ, ਮਾਇਆ ਲਗ ਭੂਲੋ ਸੰਸਾਰ, ਆਪ ਭੁਲਾਇਆ ਭੁਲਾਵਣ ਹਾਰੇ, ਰਾਚ ਰਹਿਆ ਬਿਰਥਾ ਵਿਵਹਾਰ। ਰਹਾਓ ਪੇਖਤ ਮਾਇਆ ਰੰਗ ਬਿਹਾਏ, ਗੜਬੜ ਕਰੇ ਕੌਡੀ ਰੰਗ ਲਾਏ, ਅੰਧ ਵਿਵਹਾਰ ਬੰਦ ਮਨ ਧਾਵੈ, ਕਰਨੇ ਹਾਰ ਨਾ ਜੀ ਮਹਿ ਆਵੈ, ਕਰਤ ਕਰਤ ਇਵ ਹੀ ਦੁੱਖ ਪਾਇਆ, ਪੂਰਨ ਹੋਤ ਨਾ ਕਾਰਜ ਮਾਇਆ, ਕਾਮ ਕ੍ਰੋਧ ਲੋਭ ਮਨ ਲੀਨਾ, ਤੜਫ ਮੂਆ ਜਿਉਂ ਜਲ ਬਿਨ ਮੀਨਾ, ਜਿਸ ਕੇ ਰਾਖੇ ਹੋਏ ਹਰ ਆਪ, ਹਰ ਹਰ ਨਾਮ ਸਦਾ ਜਪ ਜਾਪ, ਸਾਧ ਸੰਗ ਹਰ ਕੇ ਗੁਣ ਗਾਇਆ, ਨਾਨਕ ਸਤਿਗੁਰ ਪੂਰਾ ਪਾਇਆ। ਭੈਰੋ ਮਹਿਲਾ ਪੰਜਵਾਂ, ਆਪਣੀ ਦਇਆ ਕਰੇ ਸੋ ਪਾਏ, ਹਰ ਕਾ ਨਾਮ ਮਨ ਵਸਾਏ, ਸਾਚ ਸ਼ਬਦ ਹਿਰਦੇ ਮਨ ਮਾਹੇ, ਜਨਮ ਜਨਮ ਕੇ ਕਿਲ ਵਿਖ ਜਾਹੇ, ਰਾਮ ਨਾਮ ਜੀ ਕੋ ਆਧਾਰ, ਗੁਰਪ੍ਰਸਾਦ ਜਪੋ ਨਿਤ ਭਾਈ, ਪਾਰ ਲਏ ਸਾਗਰ ਸੰਸਾਰ। ਰਹਾਓ ਜਿਨ ਕੋ ਲਿਖਿਆ ਹਰ ਇਹ ਨਿਧਾਨ, ਸੇ ਜਨ ਦਰਗਹਿ ਪਾਵਹਿ ਮਾਨ,
सुख सहज आनंद गुण गाओ आगे मिले निथावें थाओं जुगहां जुगंतर एह तत्सार हर सिमरन साचा बीचार जिस लड़ लाए लए सो लागे जन्म जन्म का सोया जागे तेरे भगत भगतन का आप अपनी महिमा आपे जाप जी जंत सब तेरे हाथ नानक के प्रभ सद ही साथ पैरो महला पंजवां नाम हमारे अंतर जामी नाम हमारे आवे कामी रोम रोम रविया हर नाम सतगुर पूरे किन्नो दान नाम रतन मेरे भंडार अगम अमोला अपर अपार रहाओ नाम हमारे निःचल तनी नाम की महिमा सब मह बनी नाम हमारे पूरा शाह नाम हमारे बेपरवाह नाम हमारे भोजन पाओ नाम हमारे मन का स्वाओ नाम न विसरे संत प्रसाद नाम लैत अनहद पूरे नाद प्रभ कृपा ते नाम नाओ निद पाई गुर कृपा ते नाम स्यों बने आई धनमंते से ही प्रदान नानक जाके नाम निदान पैरो महला पंजवां तू मेरा पिता तू है मेरा माता तू मेरे जी प्राण सुखदाता तू मेरा ठाकुर हूँ दास तेरा तुझ बिन अवर नहीं को मेरा कर कृपा करहो प्रभदात तुमरी ही उस्तत करो दिन रात रहाओ हम तेरे जंत तू बजावन हारा हम तेरे भिखारी दान देहें दा तारा तौ प्रसाद रंग रस माणे कट कट अंतर तुम है समाणे तुमरी कृपा ते जपिए नाओ साध संग तुमरे गुण गाओ तुमरी दया ते होए दर्द विनाश तुमरी मया ते कमल विगास हौं बलहार जाऊं गुरदेव सफल दर्शन जा की निर्मल सेव दया करहो ठाकुर प्रभ मेरे गुण गावे नानक नित तेरे पैरो महला पंजवां सब ते ऊच जाका दरबार सदा सदा ताको जोहार ऊचे ते ऊचा जाका थान कोट अगां मिटे हर नाम तिस शरणाई सदा सुख होए कर कृपा जा को मिले सोए रहाओ जा के कर्तब लखे न जाहे जा का परवासा सब कट माहे प्रगट भया साधु कै संग भगत अराध है अनदिन रंग दिन दे तोट नहीं पंडार खिन मैं था पू था पनहार जा का हुक्म न मिटे कोए सिर पात शाह साचा सोए जिसकी ओट तिसे की आसा दुख सुख हमरा तिस ही पासा राख लीनो सब जन का पड़दा नानक तिसकी उस्तत करदा पैरो महला पंजवां रोवन हारी रोज बनाया बलन बर्तन कहो संबंध चित आया बूझ बैराग करे जे कोए जन्म मरण फिर सोग न होए बिखिया का सब तंद पसार विरले की नो नाम आधार रहाओ त्रिविद माया रही ब्याप जो लपटानो तिस दुख संताप सुख नाही बिन नाम त्याए नाम निधान बडभागी पाए स्वांगी स्यों जो मन री जावै स्वांग उतारे फिर पछतावै मेघ की छाया जैसे बर्तनहार तैसो परपंच मोह विकार एक वस्त जे पावे कोए पूर्ण काज ताही का होए गुर प्रसाद जिन पाया नाम नानक आया सो परवान पैरो महला पंजवां संत की निंदा जोनी पवना संत की निंदा रोगी करना संत की निंदा दुख सहाम दान दैत निंदक को जाम संत संग कर है जो बाद तिन निंदक नाही किश साध रहाओ भगत की निंदा कंध छेदावै भगत की निंदा नरक पुंचावै भगत की निंदा गर्भ मह गलै भगत की निंदा राज ते टलै निंदक की गत कत हूं नाहें आप बीज आपे ही खाहें चोर जार जुआर ते बुरा अणहोंदा पार निंदक सिर धरा पार ब्रह्म के भगत निर्वैर जो निस्तरै जो पूजै पैर आद पुरख निंदक पोलाया नानक किरत न जाए मिटाया पैरो महला पंजवां
नाम हमारे वेद अरनाद, नाम हमारे पूरे काज, नाम हमारे पूजा देव, नाम हमारे गुर की सेव। गुर पूरे दृढ़ियो हर नाम, सब ते उत्तम हर हर काम। रहाओ नाम हमारे मज्जन इश्नान, नाम हमारे पूर्ण दान, नाम लैत ते सगल पवीत, नाम चपत मेरे भाई मीत, नाम हमारे सौन संजोग, नाम हमारे तृप्त सुपोग, नाम हमारे सगल आचार, नाम हमारे निर्मल व्यवहार। जाके मन वस्या प्रबेक, सगल जना की हर हर टेक, मन तन नानक हर गुण गाओ, साध संग जिस देवै नाओ। पैरो महला पंजवां, निर्धन कौ तुम देवो तना, अनिक पाप जाहें निर्मल मना, सगल मनोरथ पूर्ण काम, भगत अपने को देवो नाम। सफल सेवा गोपाल राय, करण करावन हार स्वामी, ताते बिरथा कोई ना जाए। रहाओ रोगी का प्रभ खंडो रोग, दुखिए का मिटावो प्रभ सोग, निथावे को तुम थान बैठावो हो, दास अपने को भक्ति लावो हो, निमाने को प्रभ दे तो मान, मूड मुग्ध होए चतुर सुज्ञान। सगल भयान का पहो नस्सै, जन अपने कै हर मन बसै, पार ब्रह्म प्रभ सुख निदान, तत् ज्ञान हर अमृत नाम। कर कृपा संत टहले लाए, नानक साधु संग समाए। पैरो महला पंजवां, संत मंडल मह हर मन वसै, संत मंडल मह दुर्त सब नसै, संत मंडल मह निर्मल रीत, संत संग होए एक प्रीत। संत मंडल तहां का नाओ, पार ब्रह्म केवल गुण गाओ। रहाओ संत मंडल मह जन्म मरण रहै, संत मंडल मह जम किशु न कहै, संत संग होए निर्मल बाणी, संत मंडल मह नाम वखाणी। संत मंडल का निह चल्यासन, संत मंडल मह पाप विनाशन, संत मंडल मह निर्मल कथा, संत संग होमें दुख नस्सा, संत मंडल का नहीं विनाश, संत मंडल मह हर गुणतास, संत मंडल ठाकुर विश्राम, नानक ओत पोत भगवान। पैरो महला पंजवां, रोग कवन जा राखै आप, तिस जन होए न दुख संताप, जिस ऊपर प्रभ कृपा करै, तिस ऊपर ते काल पर हरै। सदा सिखाई हर हर नाम, जिस चीत आवै तिस सदा सुख होवै, निकट न आवै ता कै जाम। रहाओ जब एह ना सो तब किन्हें उपाया, कवन मूल ते क्या प्रगटाया, आप अहमार आप जीवालै, अपने भगत को सदा प्रतपालै, सब किछ जानो तिस कै हाथ, प्रभ मेरो अनाथ को नाथ। दुख पंजन ताका है नाओ, सुख पावै तिसके गुण गाओ। सुन स्वामी संतन अरदास, जियो प्राण तन तुमरे पास, एह जग तेरा सब तुझ है त्याए, कर कृपा नानक सुख पाए। पैरो महला पंजवां, तेरी टेक रहा कल माहे, तेरी टेक तेरे गुण गाहे, तेरी टेक न पोहै काल, तेरी टेक बिनसै जंजाल, दीन दुनिया तेरी टेक, सब मह रविया साहिब एक। रहाओ तेरी टेक करो आनंद, तेरी टेक जपो गुरमंत, तेरी टेक तरिए पौ सागर, राखन हार पूरा सुख सागर, तेरी टेक नाही पौ कोए, अंतर जामी साचा सोए, तेरी टेक तेरा मन तान, इहां उहां तू दीबाण, तेरी टेक तेरा परवासा, सगल ते आवह प्रभ गुणतासा, जप जप आनंद करहें तेरे दासा, सिमर नानक साचे गुणतासा। पैरों महला पंजवां, प्रथमे छोड़ी प्राइंदा, उतर गई सब मन की चिंदा, लोभ मोह सब की नो दूर, परम वैष्णो प्रभ पेख हजूर, ऐसो त्यागी विरला कोए, हर हर नाम जपै जन सोए। रहाओ अहं बुद्ध का छोड़िया संग, काम क्रोध का उतरिया रंग, नाम ते आए हर हर हरे, साज जना कै संग निस्तरे, बैरी मीत होए सम्मान, सर्ब मह पूरन भगवान, प्रभ की आज्ञा मान सुख
ਪਾਇਆ ਗੁਰਪੂਰੇ ਹਰ ਨਾਮ ਦ੍ਰਿੜਾਇਆ ਕਰ ਕਿਰਪਾ ਜਿਸ ਰਾਖੇ ਆਪ ਸੋਈ ਭਗਤ ਜਪੈ ਨਾਮ ਜਾਪ ਮਨ ਪ੍ਰਗਾਸ ਗੁਰ ਤੇ ਮਤ ਲਈ ਕਹੋ ਨਾਨਕ ਤਾਂ ਕੀ ਪੂਰੀ ਪਈ ਪੈਰੋ ਮਹਿਲਾ ਪੰਜਵਾਂ ਸੁਖ ਨਾਹੀਂ ਬਹੁਤੇ ਧਨ ਖਾਟੇ ਸੁਖ ਨਾਹੀਂ ਪੇਖੇ ਨਿਰਤ ਨਾਟੇ ਸੁਖ ਨਾਹੀਂ ਬਹੁ ਦੇਸ਼ ਕਮਾਏ ਸਰਬ ਸੁਖਾਂ ਹਰ ਹਰ ਗੁਣ ਗਾਏ ਸੁਖ ਸਹਿਜ ਆਨੰਦ ਲਹੋ ਸਾਧ ਸੰਗਤ ਪਾਈਐ ਵਡਭਾਗੀ ਗੁਰਮੁਖ ਹਰ ਹਰ ਨਾਮ ਕਹੋ ਰਹਾਓ ਬੰਧਨ ਮਾਤ ਪਿਤਾ ਸੁਤ ਬਨਿਤਾ ਬੰਧਨ ਕਰਮ ਧਰਮ ਹੋ ਕਰਤਾ ਬੰਧਨ ਕਾਟਨ ਹਾਰ ਮਨ ਵਸੈ ਤਉ ਸੁਖ ਪਾਵੈ ਨਿਜ ਘਰ ਬਸੈ ਸਭ ਜਾਚਿਕ ਪ੍ਰਭ ਦੇਵਨ ਹਾਰ ਗੁਣ ਨਿਧਾਨ ਬੇਅੰਤ ਅਪਾਰ ਜਿਸਨੂੰ ਕਰਮ ਕਰੇ ਪ੍ਰਭ ਆਪਣਾ ਹਰ ਹਰ ਨਾਮ ਤਿਨੈ ਜਨ ਜਪਨਾ ਗੁਰੇ ਆਪਣੇ ਆਗੇ ਅਰਦਾਸ ਕਰ ਕਿਰਪਾ ਪੁਰਖ ਗੁਣਤਾਸ ਕਹੋ ਨਾਨਕ ਤੁਮਰੀ ਸ਼ਰਣਾਈ ਜਿਉਂ ਭਾਵੈ ਤਿਉਂ ਰੱਖੋ ਗੁਸਾਈ ਭੈਰੋਂ ਮਹਿਲਾ ਪੰਜਵਾਂ ਗੁਰਮਿਲ ਤਿਆਗਿਓ ਦੂਜਾ ਭਾਓ ਗੁਰਮੁਖ ਜਪਿਓ ਹਰ ਕਾ ਨਾਉ ਬਿਸਰੀ ਚਿੰਤ ਨਾਮ ਰੰਗ ਲਾਗਾ ਜਨਮ ਜਨਮ ਕਾ ਸੋਇਆ ਜਾਗਾ ਕਰ ਕਿਰਪਾ ਆਪਣੀ ਸੇਵਾ ਲਾਏ ਸਾਧੂ ਸੰਗ ਸਰਬ ਸੁਖ ਪਾਏ ਰਹਾਓ ਰੋਗ ਦੋਖ ਗੁਰ ਸ਼ਬਦ ਨਿਵਾਰੇ ਨਾਮ ਔਖਦ ਮਨ ਪੀਤਰ ਸਾਰੇ ਗੁਰ ਪੇਟਤ ਮਨ ਭਇਆ ਆਨੰਦ ਸਰਬ ਨਿਧਾਨ ਨਾਮ ਭਗਵੰਤ ਜਨਮ ਮਰਨ ਕੀ ਮਿੱਟੀ ਜਮ ਤ੍ਰਾਸ ਸਾਧ ਸੰਗਤ ਊਂਦ ਕਮਲ ਵਿਗਾਸ ਗੁਣ ਗਾਵਤ ਨਿਹਚਲ ਵਿਸ਼ਰਾ ਪੂਰਨ ਹੋਏ ਸਗਲੇ ਕਾਮ ਦੁਲੱਭ ਦੇਹ ਆਈ ਪਰਵਾਨ ਸਫਲ ਹੋਏ ਜਪ ਹਰ ਹਰ ਨਾਮ ਕਹੋ ਨਾਨਕ ਪ੍ਰਭ ਕਿਰਪਾ ਕਰੀ ਸਾਸ ਗਿਰਾਸ ਜਪੋ ਹਰ ਹਰੀ ਭੈਰੋਂ ਮਹਿਲਾ ਪੰਜਵਾਂ ਸਭ ਤੇ ਊਚਾ ਜਾਂ ਕਾ ਨਾਉ ਸਦਾ ਸਦਾ ਤਾਂ ਕੇ ਗੁਣ ਗਾਓ ਜਿਸ ਸਿਮਰਤ ਸਗਲਾ ਦੁੱਖ ਜਾਏ ਸਰਬ ਸੁਖ ਵਸਹਿ ਮਨ ਆਏ ਸਿਮਰ ਮਨਾ ਤੂੰ ਸਾਚਾ ਸੋਏ ਹਲਤ ਪਲਤ ਤੁਮਰੀ ਗਤ ਹੋਏ ਰਹਾਓ ਪੁਰਖ ਨਿਰੰਜਨ ਸਿਰਜਨ ਹਾਰ ਜੀ ਜੰਤ ਦੇਵੈ ਆਹਾਰ ਕੋਟ ਖਤੇ ਕਿਨ ਬਖਸ਼ਣ ਹਾਰ ਭਗਤ ਪਾਏ ਸਦਾ ਨਿਸਤਾਰ ਸਾਚਾ ਧਨ ਸਾਚੀ ਵਡਿਆਈ ਗੁਰਪੂਰੇ ਤੇ ਨਿਹ ਚਲ ਮਤ ਪਾਈ ਕਰ ਕਿਰਪਾ ਜਿਸ ਰਾਖ ਨਹਾਰਾ ਤਾਂ ਕਾ ਸਗਲ ਮਿਟੈ ਅੰਧਿਆਰਾ ਪਾਰ ਬ੍ਰਹਮ ਸਿਉ ਲਾਗੋ ਧਿਆਨ ਪੂਰਨ ਪੂਰ ਰਹਿਓ ਨਿਰਬਾਨ ਭ੍ਰਮ ਭਉ ਮੇਟ ਮਿਲੇ ਗੋਪਾਲ ਨਾਨਕ ਕਉ ਗੁਰ ਭਏ ਦਿਆਲ ਪੈਰੋਂ ਮਹਿਲਾ ਪੰਜਵਾਂ ਜਿਸ ਸਿਮਰਤ ਮਨ ਹੋਏ ਪ੍ਰਗਾਸ ਮਿਟੈ ਕਲੇਸ਼ ਸੁਖ ਸਹਿਜ ਨਿਵਾਸ ਤਿਸੈ ਪ੍ਰਾਪਤ ਜਿਸ ਪ੍ਰਭ ਦੇ ਪੂਰੇ ਗੁਰ ਕੀ ਪਾਏ ਸੇਵ ਸਰਬ ਸੁਖਾਂ ਪ੍ਰਭ ਤੇ ਰੋਨਾਉ ਆਠ ਪਹਿਰ ਮੇਰੇ ਮਨ ਗਾਓ ਰਹਾਓ ਜੋ ਇੱਛੇ ਸੋਈ ਫਲ ਪਾਏ ਹਰ ਕਾ ਨਾਮ ਮਨ ਵਸਾਏ ਆਵਣ ਜਾਣ ਰਹੇ ਹਰ ਧਿਆਏ ਭਗਤ ਪਾਏ ਪ੍ਰਭ ਕੀ ਲਿਵ ਲਾਏ ਬਿਨਸੇ ਕਾਮ ਕ੍ਰੋਧ ਅਹੰਕਾਰ ਟੂਟੇ ਮਾਇਆ ਮੋਹ ਪਿਆਰ ਪ੍ਰਭ ਕੀ ਟੇਕ ਰਹੇ ਦਿਨ ਰਾਤ ਪਾਰ ਬ੍ਰਹਮ ਕਰੇ ਜਿਸ ਦਾਤ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾਂਕੇ ਅੰਤਰਜਾਮੀ ਕਰ ਕਿਰਪਾ ਆਪਣੀ ਸੇਵਾ ਲਾਏ ਨਾਨਕ ਦਾਸ ਤੇਰੀ ਸ਼ਰਣਾਏ ਪੈਰੋ ਮਹਿਲਾ ਪੰਜਵਾਂ ਲਾਜ ਮਰੈ ਜੋ ਨਾਮ ਨਾ ਲੇਵੈ ਨਾਮ ਬਿਹੂਨ ਸੁਖੀ ਕਿਉਂ ਸੋਵੈ ਹਰ ਸਿਮਰਨ ਸ਼ਾੜ ਪਰਮ ਗਤ ਚਾਹੈ ਮੂਲ ਬਿਨਾ ਸ਼ਾਖਾ ਕਤਿਆ ਹੈ ਗੁਰ ਗੋਬਿੰਦ ਮੇਰੇ ਮਨ ਧਿਆਏ ਜਨਮ ਜਨਮ ਕੀ ਮੈਲ ਉਤਾਰੈ ਬੰਧਨ ਕਾਟ ਹਰ ਸੰਗ ਮਿਲਾਏ ਰਹਾਓ ਤੀਰਥ ਨਾਏ ਕਹਾਂ ਸੁਚ ਸੈਲ ਮਨ ਕੋ ਵਿਆਪੈ ਹਉਮੈ ਮੈਲ ਕੋਟ ਕਰਮ ਬੰਧਨ ਕਾ ਮੂਲ ਹਰ ਕੇ ਭਜਨ ਬਿਨ ਬਿਰਥਾ ਪੂਲ ਬਿਨ ਖਾਏ ਬੂਝੈ ਨਹੀਂ ਭੂਖ ਰੋਗ ਜਾਏ ਤਾਂ ਉਤਰਹਿ ਦੁਖ ਕਾਮ ਕ੍ਰੋਧ ਲੋਭ ਮੋਹ ਵਿਆਪਿਆ ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ ਧਨ ਧਨ ਸਾਧ ਧਨ ਹਰ ਨਾਉ ਆਠ ਪਹਿਰ ਕੀਰਤਨ ਗੁਣ ਗਾਓ ਧਨ ਹਰ ਭਗਤ ਧਨ ਕਰਨੈ ਹਾਰ ਸ਼ਰਨ ਨਾਨਕ ਪ੍ਰਭ ਪੁਰਖ ਅਪਾਰ ਭੈਰੋ ਮਹਿਲਾ ਪੰਜਵਾਂ ਗੁਰ ਸੁਪ੍ਰਸੰਨ ਹੋਏ ਭਉ ਗਏ ਨਾਮ ਨਿਰੰਜਨ ਮਨ ਮਹਿਲਏ ਦੀਨ ਦਿਆਲ ਸਦਾ ਕਿਰਪਾਲ ਬਿਨਸ ਗਏ ਸਗਲੇ ਜੰਜਾਲ ਸੁਖ ਸਹਿਜ ਆਨੰਦ ਘਨੇ ਸਾਧ ਸੰਗ ਮਿਟੇ ਭੈ ਭਰਮਾ ਅੰਮ੍ਰਿਤ ਹਰ ਹਰ ਰਸਨ ਭਨੇ ਰਹਾਓ ਚਰਨ ਕਮਲ ਸਿਉ ਲਾਗੋ ਹੇਤ
ਖਿਨ ਮਹਿ ਬਿਨਸਿਓ ਮਹਾਂਪ੍ਰੇਤ ਆਠ ਪਹਿਰ ਹਰ ਹਰ ਜਪ ਜਾਪ ਰਾਖਨ ਹਾਰ ਗੋਬਿੰਦ ਗੁਰਿਆਪ ਆਪਣੇ ਸੇਵਕ ਕੋ ਸਦਾ ਪ੍ਰਤਪਾਰੈ ਭਗਤ ਜਨਾ ਕੇ ਸਾਸ ਨਿਹਾਰੈ ਮਾਨਸ ਕੀ ਕਹੁ ਕੇ ਤਕਬਾਤ ਜਮ ਤੇ ਰਾਖੈ ਦੇ ਕਰ ਹਾਥ ਨਿਰਮਲ ਸ਼ੋਭਾ ਨਿਰਮਲ ਰੀਤ ਪਾਰ ਬ੍ਰਹਮ ਆਇਆ ਮਨ ਚੀਤ ਕਰ ਕਿਰਪਾ ਗੁਰ ਦੀਨੋ ਦਾਨ ਨਾਨਕ ਪਾਇਆ ਨਾਮ ਨਿਧਾਨ ਭੈਰੋ ਮਹਿਲਾ ਪੰਜਵਾਂ ਕਰਨ ਕਾਰਨ ਸਮਰੱਥ ਗੁਰ ਮੇਰਾ ਜੀ ਪ੍ਰਾਣ ਸੁਖਦਾਤਾ ਨੇਰਾ ਪੈ ਭੰਜਨ ਅਬਿਨਾਸ਼ੀ ਰਾਏ ਦਰਸ਼ਨ ਦੇਖਿਆ ਸਭ ਦੁੱਖ ਜਾਏ ਜਤ ਕਤ ਵੇਖੋ ਤੇਰੀ ਸ਼ਰਨਾ ਬਲ ਬਲ ਜਾਈ ਸਤਿਗੁਰ ਚਰਨਾ ਰਹਾਓ ਪੂਰਨ ਕਾਮ ਮਿਲੇ ਗੁਰਦੇਵ ਸਭ ਫਲਦਾਤਾ ਨਿਰਮਲ ਸੇਵ ਕਰ ਗਹਿਲੀਨੇ ਆਪਣੇ ਦਾਸ ਰਾਮ ਨਾਮ ਰਿਦ ਦਿਓ ਨਿਵਾਸ ਸਦਾ ਆਨੰਦ ਨਾਹੀਂ ਕਿਛ ਸੋਗ ਦੁੱਖ ਦਰਦ ਨਹਿ ਵਿਆਪੈ ਰੋਗ ਸਭ ਕਿਛ ਤੇਰਾ ਤੂੰ ਕਰਨੈ ਹਾਰ ਪਾਰ ਬ੍ਰਹਮ ਗੁਰ ਅਗਾਮ ਅਪਾਰ ਨਿਰਮਲ ਸ਼ੋਭਾ ਅਚਰਜ ਬਾਣੀ ਪਾਰ ਬ੍ਰਹਮ ਪੂਰਨ ਮਨ ਭਾਣੀ ਜਲ ਥਲ ਮਹੀਲ ਰਵਿਆ ਸੋਏ ਨਾਨਕ ਸਭ ਕਿਛ ਪ੍ਰਭ ਤੇ ਹੋਏ ਭੈਰੋਂ ਮਹਿਲਾ ਪੰਜਵਾਂ ਮਨ ਤਨ ਰਾਤਾ ਰਾਮ ਰੰਗ ਚਰਨੇ ਸਰਬ ਮਨੋਰਥ ਪੂਰਨ ਕਰਨੇ ਆਠ ਪਹਿਰ ਗਾਵਤ ਭਗਵੰਤ ਸਤਿਗੁਰ ਦੀਨੋ ਪੂਰਾ ਮੰਤ ਸੋ ਵਡ ਭਾਗੀ ਜਿਸ ਨਾਮ ਪਿਆਰ ਤਿਸ ਕੈ ਸੰਗ ਤਰੈ ਸੰਸਾਰ ਰਹਾਓ ਸੋਈ ਗਿਆਨੀ ਜੇ ਸਿਮਰੈ ਏਕ ਸੋ ਧਨਵੰਤਾ ਜਿਸ ਬੁੱਧ ਵਿਵੇਕ ਸੋ ਕੁਲਵੰਤਾ ਜੇ ਸਿਮਰੈ ਸੁਆਮੀ ਸੋ ਪਤਵੰਤਾ ਜੇ ਆਪ ਪਛਾਨੀ ਗੁਰਪ੍ਰਸਾਦ ਪਰਮ ਪਦ ਪਾਇਆ ਗੁਣ ਗੋਪਾਲ ਦਿਨ ਰਹਿਣ ਧਿਆਇਆ ਟੂਟੇ ਬੰਧਨ ਪੂਰਨ ਆਸਾ ਹਰ ਕੇ ਚਰਨ ਰਿਦਮਾਹੇ ਨਿਵਾਸਾ ਕਹੋ ਨਾਨਕ ਜਾਂ ਕੇ ਪੂਰਨ ਕਰਮਾ ਸੋ ਜਨ ਆਇਆ ਪ੍ਰਭ ਕੀ ਸ਼ਰਨਾ ਆਪ ਪਵਿੱਤ ਪਾਵਨ ਸਭ ਕੀਨੇ ਰਾਮ ਰਸਾਇਣ ਰਸਨਾ ਚੀਨੇ ਭੈਰੋ ਮਹਿਲਾ ਪੰਜਵਾਂ ਨਾਮ ਲੈ ਤ ਕਿਛ ਬਿਘਨ ਨਾ ਲਾਗੈ ਨਾਮ ਸੁਣਤ ਜਮ ਦੂਰੋਂ ਭਾਗੈ ਨਾਮ ਲੈ ਤ ਸਭ ਦੁੱਖ ਹੈ ਨਾਸ ਨਾਮ ਜਪਤ ਹਰ ਚਰਨ ਨਿਵਾਸ ਨਿਰਬਿਘਨ ਭਗਤ ਭੱਜ ਹਰ ਹਰ ਨਾਉ ਰਸਕ ਰਸਕ ਹਰ ਕੇ ਗੁਣ ਗਾਓ ਰਹਾਓ ਹਰ ਸਿਮਰਤ ਕਿਛ ਚਾਖ ਨਾ ਜੋ ਹੈ ਹਰ ਸਿਮਰਤ ਦੈਂਤ ਦਿਓ ਨਾ ਪੋਹੈ ਹਰ ਸਿਮਰਤ ਮੋਹ ਮਾਨ ਨਾ ਵਧੈ ਹਰ ਸਿਮਰਤ ਗਰਭ ਜੋਨ ਨਾ ਰੁਧੈ ਹਰ ਸਿਮਰਨ ਕੀ ਸਗਲੀ ਬੇਲਾ ਹਰ ਸਿਮਰਨ ਬਹੁ ਮਾਹੇ ਇਕੇਲਾ ਜਾਤ ਅਜਾਤ ਜਪੈ ਜਨ ਕੋਏ ਜੋ ਜਾਪੈ ਤਿਸ ਕੀ ਗਤ ਹੋਏ ਹਰ ਕਾ ਨਾਮ ਜਪੀਏ ਸਾਧ ਸੰਗ ਹਰ ਕੇ ਨਾਮ ਕਾ ਪੂਰਨ ਰੰਗ ਨਾਨਕ ਕਉ ਪ੍ਰਭ ਕਿਰਪਾ ਧਾਰ ਸਾਸ ਸਾਸ ਹਰ ਦੇਹੋ ਚਿਤਾਰ ਭੈਰੋ ਮਹਿਲਾ ਪੰਜਵਾਂ ਆਪੇ ਸ਼ਾਸਤ ਆਪੇ ਵੇਦ ਆਪੇ ਘਟ ਘਟ ਜਾਣੇ ਭੇਦ ਜੋਤ ਸਰੂਪ ਜਾਂ ਕੀ ਸਭ ਵੱਥ ਕਰਨ ਕਾਰਨ ਪੂਰਨ ਸਮਰੱਥ ਪ੍ਰਭ ਕੀ ਓਟ ਗਹੋ ਮਨ ਮੇਰੇ ਚਰਨ ਕਮਲ ਗੁਰਮੁਖ ਆਰਾਧੋ ਦੁਸ਼ਮਣ ਦੁੱਖ ਨਾ ਆਵੈ ਨੇਰੇ ਰਹਾਉ ਆਪੇ ਵਣ ਤ੍ਰਿਣ ਤ੍ਰੇ ਭਵਨ ਸਾਰ ਜਾਂ ਕੈ ਸੂਤ ਪਰੋਇਆ ਸੰਸਾਰ ਆਪੇ ਸ਼ਿਵ ਸ਼ਕਤੀ ਸੰਜੋਗੀ ਆਪ ਨਿਰਬਾਣੀ ਆਪੇ ਭੋਗੀ ਜਤ ਕਤ ਪੇਖੋ ਤਤ ਤਤ ਸੋਏ ਤਿਸ ਬਿੰਦੂ ਜਾ ਨਾਹੀ ਕੋਏ ਸਾਗਰ ਤਰੀਏ ਨਾਮ ਕੈ ਰੰਗ ਗੁਣ ਗਾਵੈ ਨਾਨਕ ਸਾਧ ਸੰਗ ਮੁਕਤ ਭੁਗਤ ਜੁਗਤ ਵਸ ਜਾਂ ਕੈ ਊਣਾ ਨਾਹੀ ਕਿਸ ਜਨ ਤਾਂ ਕੈ ਕਰ ਕਿਰਪਾ ਜਿਸ ਹੋਏ ਸੁਪ੍ਰਸੰਨ ਨਾਨਕ ਦਾਸ ਸੇਈ ਜਨ ਧੰਨ ਭੈਰੋ ਮਹਿਲਾ ਪੰਜਵਾਂ ਭਗਤਾਂ ਮਨ ਆਨੰਦ ਗੋਬਿੰਦ ਅਸਥਿਤ ਭਏ ਬਿਨਸੀ ਸਭ ਚਿੰਦ ਪੈ ਭ੍ਰਮ ਬਿਨਸ ਗਏ ਖਿਨ ਮਾਹੇ ਪਾਰ ਬ੍ਰਹਮ ਵਸਿਆ ਮਨ ਆਏ ਰਾਮ ਰਾਮ ਸੰਤ ਸਦਾ ਸਹਾਏ ਘਰ ਬਾਹਰ ਨਾਲੇ ਪਰਮੇਸ਼ਰ ਰਵ ਰਹਿਆ ਪੂਰਨ ਸਭ ਠਾਏ ਰਹਾਉ ਧਨ ਮਾਲ ਜੋਬਨ ਜੁਗਤ ਗੋਪਾਲ ਜੀ ਪ੍ਰਾਣ ਨਿਤ ਸੁਖ ਪ੍ਰਤਪਾਲ ਆਪਣੇ ਦਾਸ ਕੋ ਦੇ ਰਾਖੇ ਹਾਥ ਨਿਮਖ ਨਾ ਛੋਡੈ ਸਦ ਹੀ ਸਾਥ ਹਰ ਸਾ ਪ੍ਰੀਤਮ ਅਵਰ ਨਾ ਕੋਏ ਸਾਰ ਸੰਭਾਲੇ ਸਾਚਾ ਸੋਏ ਮਾਤ ਪਿਤਾ ਸੁਤ ਬੰਧ ਨਰਾਇਣ ਆਦ ਜੁਗਾਦ ਭਗਤ ਗੁਣ ਗਾਇਣ ਤਿਸ ਕੀ ਧਰ ਪ੍ਰਭ ਕਾ ਮਨ ਜੋਰ ਏਕ ਬਿਨਾ ਦੂਜਾ ਨਹੀਂ ਹੋਰ ਨਾਨਕ ਕਹਿ ਮਨ ਇਹ ਪੁਰਖਾਰਥ ਪ੍ਰਭੂ ਹਮਾਰਾ ਸਾਰੇ ਸਵਾਰਥ ਭੈਰੋ ਮਹਿਲਾ ਪੰਜਵਾਂ ਪੈ ਕਉ ਭਉ ਪੜਿਆ ਸਿਮਰਤ ਹਰਨਾਮ
सगल ब्याद मिटी त्रिहगुण की दास के होए पूर्ण काम रहाओ हर के लो सदा गुण गावह तिनको मिलिया पूर्ण धाम जन का दर्श बांशे दिन राती होए पुनीत धर्म राय जाम काम क्रोध लोभ मद निंदा साध संग मिटिया अभिमान ऐसे संत पेट हैं वडभागी नानक तिनकै सद कुर्बान पैरों महला पंजवा पंच मजमी जो पंचन राखै मिथिया रसना नित उठ पाखै चक्र बनाए करे पाखंड चुर चुर पचै जैसे त्रियरंड हर के नाम बिना सब झूठ बिन गुरपूरे मुक्त न पाइए साची दरगै साकत मूठ रहाओ सोई कुचील कुदरत नहीं जानै लिपे थाए ना सोच हर मानै अंतर मैला बाहर नित धोवै साची दरगह अपनी पत खोवै माया कारण करे उपाओ कबह न कालै सीधा पाओ जिन किया तिस चीत न आणै कूड़ी कूड़ी मुखों वखाणै जिसनु कर्म करे करतार साध संग होए तिस व्योहार हर नाम भगत स्यों लागा रंग कहो नानक तिस जन नहीं भंग पैरो महला पंजवा निंदक को फिटके संसार निंदक का झूठा व्यवहार निंदक का मैला आचार दास अपने को राखनहार निंदक मुआ निंदक कै नाल पार ब्रह्म परमेश्वर जन राखे निंदक कै सिर कड़ क्यों काल रहाओ निंदक का कहया कोई न माने निंदक झूठ बोल पछताने हाथ पछोरें सिर तरन लगाहे निंदक को दई छोड़े नाहे हर का दास किश बुरा न मांगे निंदक को लागे दुख सांगै बगले ज्यों रहया पंख पसार मुखते बोलिया ता कढ़िया विचार अंतर जामी करता सोए हर जन करे सुने चल होए हर का दास साचा दरबार जन नानक कहया तत विचार पैरों महला पंजवा दोए कर जोर करों अरदास जियो पिंड तन तिसकी रास सोई मेरा स्वामी करने हार कोट बार जाई बलहार साधु तूर पुनीत करी मन के विकार मिटें प्रभ सिमरत जन्म जन्म की मैल हरी रहाओ जाके गृह मह सगल निदान जाकी सेवा पाइये मान सगल मनोरथ पूरन हार जी प्राण भगतन आधार कट कट अंतर सगल प्रगास जप जप जी वह भगत गुणतास जाकी सेव न बिरथी जाए मन तन अंतर एक त्याए गुरु उपदेश दया संतोख नाम निदान निर्मल एह थोक कर कृपा लीजे लड़ लाए चरण कमल नानक नित त्याए पैरों महला पंजवा सतगुर अपने सुनी अरदास कार्ज आया सगला रास मन तन अंतर प्रभु त्याया गुर पूरे डर सगल चुकाया सब ते वड समरथ गुरदेव सब सुख पाई तिसकी सेव रहाओ जांका किया सब किश होए तिसका अमर न मेटै कोए पार ब्रह्म परमेश्वर नूप सफल मूर्त गुरदिस का रूप जांके अंतर बसे हर नाम जो जो पेख है सो ब्रह्म ज्ञान बीस विश्वे जाके मन परगास तिस जन के पार ब्रह्म का निवास तिस गुर को साध करी नमस्कार तिस गुर को साध जाऊं बलिहार सतगुर के चरण तोए तोए पीवा गुर नानक जप जप सद जीवा राग पैरों महला पंजवा पड़ताल कर तीजा एक ओंकार सतगुर प्रसाद परत पाल प्रभ कृपाल कवन गुण गनी अनक रंग बहुत रंग सर्ब को तनी रहाओ अनक ज्ञान अनक ध्यान अनक जाप जाप ताप अनक गुणत तुनत ललित अनक तार मुनि अनक नाद अनक बाज निमख निमख अनक स्वाद अनक दोख अनक रोग मिटे जस सुनी नानक सेव अपार देव तटे खटे बर्त पूजा गवन पवन जात्र करन सगल फल पुनी पैरो अष्टपदिया महला पहला कर दूजा एक ओंकार सतगुर प्रसाद
ਆਤਮ ਮੈਂ ਰਾਮ, ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ, ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁੱਖ ਕਾਟੇ ਹਉ ਮਾਰਾ, ਨਾਨਕ ਹਉਮੈ ਰੋਗ ਬੁਰੇ, ਜਹ ਦੇਖਾਂ ਤਹ ਏਕਾ ਬੇਦਨ, ਆਪੇ ਬਖਸ਼ੈ ਸ਼ਬਦ ਤੁਰੇ, ਰਹਾਉ ਆਪੇ ਪਰਖੇ ਪਰਖਣ ਹਾਰੈ, ਬਹੁਰ ਸੂਲਾਕ ਨਾ ਹੋਈ, ਜਿਨਕੋ ਨਦਰ ਭਈ ਗੁਰਮੇਲੇ, ਪ੍ਰਭ ਪਾਣਾ ਸੱਚ ਸੋਈ, ਪਾਉਣ ਪਾਣੀ ਬੈਸੰਤਰ, ਰੋਗੀ ਰੋਗੀ ਧਰਤ ਸਭੋਗੀ, ਮਾਤ ਪਿਤਾ ਮਾਇਆ ਦੇਹ ਸੇ ਰੋਗੀ, ਰੋਗੀ ਕੁਟੰਬ ਸੰਜੋਗੀ, ਰੋਗੀ ਬ੍ਰਹਮਾ ਵਿਸ਼ਨ ਸਰੁਦਰਾ, ਰੋਗੀ ਸਗਲ ਸੰਸਾਰਾ, ਹਰ ਪਦ ਚੀਨ ਭਏ ਸੇ ਮੁਕਤੇ, ਗੁਰ ਕਾ ਸ਼ਬਦ ਵਿਚਾਰਾ, ਰੋਗੀ ਸਾਤ ਸਮੁੰਦ ਸਨਦੀਆਂ, ਖੰਡ ਪਤਾਲ ਸੇ ਰੋਗ ਭਰੇ, ਹਰ ਕੇ ਲੋਕ ਸੇ ਸਾਚ ਸੁਹੇਲੇ, ਸਰਬੀ ਥਾਈ ਨਦਰ ਕਰੇ, ਰੋਗੀ ਖਟ ਦਰਸ਼ਨ ਭੇਖ ਧਾਰੀ, ਨਾਨਾ ਹਠੀ ਅਨੇਕਾਂ, ਵੇਦ ਕਤੇਬ ਕਰੈ ਕਹਿ ਬਪੁਰੇ, ਨਹਿ ਬੂਝੈ ਹੈ ਇੱਕ ਏਕਾ, ਮਿੱਠ ਰਸ ਖਾਏ ਸੋ ਰੋਗ ਭਰੀਜੈ, ਕੰਧ ਮੂਲ ਸੁਖ ਨਾਹੀ, ਨਾਮ ਵਿਸਾਰ ਚੱਲੈ ਅਨਮਾਰਗ, ਅੰਤਕਾਲ ਪਸ਼ੁ ਤਾਹੀ, ਤੀਰਥ ਭਰਮੈ ਰੋਗ ਨਾ ਛੂਟਸ, ਪੜਿਆ ਬਾਦ ਬਿਵਾਦ ਭਇਆ, ਦੁਬਿਧਾ ਰੋਗ ਸੋ ਅਧਿਕ ਵਡੇਰਾ, ਮਾਇਆ ਕਾ ਮੁਹਤਾਜ ਭਇਆ, ਗੁਰਮੁਖ ਸਾਚਾ ਸ਼ਬਦ ਸਲਾਹ ਹੈ, ਮਨ ਸਾਚਾ ਤਿਸ ਰੋਗ ਗਇਆ, ਨਾਨਕ ਹਰ ਜਨ ਅਨਦਿਨ ਨਿਰਮਲ, ਜਿਨ ਕੋ ਕਰਮ ਨਿਸ਼ਾਨ ਪਇਆ, ਭੈਰੋ ਮਹਿਲਾ ਤੀਜਾ ਘਰ ਦੂਜਾ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਤਿਨ ਕਰਤੇ ਇੱਕ ਚਲਤ ਉਪਾਇਆ, ਅਨਹਦ ਬਾਣੀ ਸ਼ਬਦ ਸੁਣਾਇਆ, ਮਨਮੁਖ ਭੂਲੇ ਗੁਰਮੁਖ ਬੁਝਾਇਆ, ਕਾਰਨ ਕਰਤਾ ਕਰਦਾ ਆਇਆ, ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਹਉ ਕਬਹੂ ਨਾ ਛੋਡੋ ਹਰ ਕਾ ਨਾਮ, ਰਹਾਉ ਪਿਤਾ ਪ੍ਰਹਿਲਾਦ ਪੜਨ ਪਠਾਇਆ, ਲੈ ਪਾਟੀ ਪਾਂਧੇ ਕਹਿ ਆਇਆ, ਨਾਮ ਬਿਨਾ ਨਹਿ ਪੜੋ ਅਚਾਰ, ਮੇਰੀ ਪਟੀਆ ਲਿਖ ਦੇਹੋ ਗੋਬਿੰਦ ਮੁਰਾਰ, ਪੁੱਤਰ ਪ੍ਰਹਿਲਾਦ ਸਿਉਂ ਕਹਿਆ ਮਾਏ, ਪਰ ਵਿਰਤ ਨਾ ਪੜਹੋ ਰਹੀ ਸਮਝਾਏ, ਨਿਰਭਉ ਦਾਤਾ ਹਰ ਜੀਉ ਮੇਰੇ ਨਾਲ, ਜੇ ਹਰ ਛੋਡੋਂ ਤਉ ਕੁੱਲ ਲਾਗੈ ਗਾਲ, ਪ੍ਰਹਿਲਾਦ ਸਭ ਚਾਟੜੇ ਵਿਗਾਰੇ, ਹਮਾਰਾ ਕਹਿਆ ਨਾ ਸੁਣੈ ਆਪਣੇ ਕਾਰਜ ਸਵਾਰੇ, ਸਭ ਨਗਰੀ ਮਹਿ ਭਗਤ ਦ੍ਰਿੜਾਈ, ਦੁਸ਼ਟ ਸਭਾ ਕਾ ਕਿਛ ਨਾ ਵਸਾਈ, ਸੰਡੇ ਮਰਕੇ ਕੀ ਪੁਕਾਰ, ਸਭੇ ਦੈਂਤ ਰਹੇ ਝੱਖ ਮਾਰ, ਭਗਤ ਜਨਾ ਕੀ ਪਤ ਰਾਖੈ ਸੋਈ, ਕੀਤੇ ਕਹਿ ਕਹੇ ਕਿਆ ਹੋਈ, ਕਿਰਤ ਸੰਜੋਗੀ ਦੈਂਤ ਰਾਜ ਚਲਾਇਆ, ਹਰ ਨਾ ਬੂਝੈ ਤਿਨ ਆਪ ਭੁਲਾਇਆ, ਪੁੱਤਰ ਪ੍ਰਹਿਲਾਦ ਸਿਉਂ ਵਾਦ ਰਚਾਇਆ, ਅੰਧਾ ਨਾ ਬੂਝੈ ਕਾਲ ਨੇੜੇ ਆਇਆ, ਪ੍ਰਹਿਲਾਦ ਕੋਠੇ ਵਿੱਚ ਰਾਖਿਆ ਬਾਹਰ ਦੀਆ ਤਾਲਾ, ਨਿਰਭਉ ਬਾਲਕ ਮੂਲ ਨਾ ਡਰੇ, ਮੇਰੇ ਅੰਤਰ ਗੁਰ ਗੋਪਾਲਾ, ਕੀਤਾ ਹੋਵੇ ਸ਼ਰੀਕੀ ਕਰੇ, ਅਣਹੋਂਦਾ ਨਾ ਉਤਰਾਇਆ, ਜੋ ਧੁਰ ਲਿਖਿਆ ਸੋ ਆਏ ਪਹੁਤਾ, ਜਨ ਸਿਉਂ ਵਾਦ ਰਚਾਇਆ, ਪਿਤਾ ਪ੍ਰਹਿਲਾਦ ਸਿਉਂ ਗੁਰਜ ਉਠਾਈ, ਕਹਾਂ ਤੁਮਾਰਾ ਜਗਦੀਸ਼ ਗੁਸਾਈ, ਜਗ ਜੀਵਨ ਦਾ ਤਾਇੰਤ ਸਿਖਾਈ, ਜਹ ਦੇਖਾਂ ਤਹ ਰਹਿਆ ਸਮਾਈ, ਥੰਮ ਉਪਾੜ ਹਰ ਆਪ ਦਿਖਾਇਆ, ਅਹੰਕਾਰੀ ਦੈਂਤ ਮਾਰ ਪਚਾਇਆ, ਭਗਤਾਂ ਮਨ ਆਨੰਦ ਵੱਜੀ ਵਧਾਈ, ਆਪਣੇ ਸੇਵਕ ਕੋ ਦੇ ਵਡਿਆਈ, ਜੰਮਣ ਮਰਨਾ ਮੋਹ ਉਪਾਇਆ, ਆਵਣ ਜਾਣਾ ਕਰਤੇ ਲਿਖ ਪਾਇਆ, ਪ੍ਰਹਿਲਾਦ ਕੈ ਕਾਰਜ ਹਰ ਆਪ ਦਿਖਾਇਆ, ਭਗਤਾਂ ਕਾ ਬੋਲ ਆਗੇ ਆਇਆ, ਦੇਵ ਕੁੱਲੀ ਲਖਮੀ ਕਉ ਕਰਹਿ ਜੈਕਾਰ, ਮਾਤਾ ਨਰਸਿੰਘ ਕਾ ਰੂਪ ਨਿਵਾਰ, ਲਖਮੀ ਭਉ ਕਰੈ ਨਾ ਸਾਕੈ ਜਾਏ, ਪ੍ਰਹਿਲਾਦ ਜਨ ਚਰਨੀ ਲਾਗਾ ਆਏ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਰਾਜ ਮਾਲ ਝੂਠੀ ਸਭ ਮਾਇਆ, ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗਹਿ ਮਿਲੈ ਸਜਾਏ, ਕਹੇ ਨਾਨਕ ਸਭ ਕੋ ਕਰੇ ਕਰਾਇਆ, ਸੇ ਪ੍ਰਵਾਨ ਜਿਨੀ ਹਰ ਸਿਉਂ ਚਿਤਲਾਇਆ, ਭਗਤਾਂ ਕਾ ਅੰਗੀਕਾਰ ਕਰਦਾ ਆਇਆ, ਕਰਤੇ ਆਪਣਾ ਰੂਪ ਦਿਖਾਇਆ, ਭੈਰੋ ਮਹਿਲਾ ਤੀਜਾ, ਗੁਰਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ, ਹਰ ਕਾ ਨਾਮ ਹਿਰਦੈ ਮਨ ਵਸਿਆ, ਮਨਸਾ ਮਨ ਹੈ ਸਮਾਈ, ਹਰ ਜੀਓ ਕਿਰਪਾ ਕਰੋ ਮੇਰੇ ਪਿਆਰੇ, ਅਨ ਦਿਨ ਹਰ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ, ਰਹਾਉ ਸੰਤ ਜਨਾ ਕਉ ਜਮ ਜੋਹ ਨਾ ਸਾਕੈ, ਰੱਤੀ ਅੰਚ ਦੁਖ ਨਾ ਲਾਈ, ਆਪ ਤਰਹੈ ਸਗਲੇ ਕੁਲ ਤਾਰਹੈ, ਜੋ ਤੇਰੀ ਸ਼ਰਣਾਈ,
ਭਗਤਾਂ ਕੀ ਪੈਜ ਰੱਖੇ ਤੂੰ ਆਪੇ ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲ ਵਿਖ ਦੁੱਖ ਕਾਟਹਿ ਦੁਬਦਾ ਰੱਤੀ ਨਾ ਰਾਈ। ਹਮ ਮੂੜ ਮੁਗਦ ਕਿਛ ਬੂਝੈ ਨਾਹੀ ਤੂੰ ਆਪੇ ਦੇਹੇ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ ਅਵਰ ਨ ਕਰ ਨਾ ਜਾਈ। ਜਗਤ ਉਪਾਏ ਤੁਧ ਧੰਦੇ ਲਾਇਆ ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਏ ਹਾਰਿਆ ਸ਼ਬਦੇ ਸੁਰਤ ਨ ਪਾਈ। ਮਨ ਮੁਖ ਮਰਹੈ ਤਿਨ ਕਿਸ਼ੂ ਨ ਸੂਝੈ ਦੁਰਮਤ ਅਗਿਆਨ ਅੰਧਾਰਾ। ਪਵਜਲ ਪਾਰ ਨ ਪਵਹੈ ਕਭੀ ਡੂਬ ਮੂਏ ਬਿਨ ਗੁਰ ਸਿਰ ਭਾਰਾ। ਸਾਚੇ ਸ਼ਬਦ ਰਤੇ ਜਨ ਸਾਚੇ ਹਰ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ ਸਾਚ ਰਹੇ ਲਿਵਲਾਏ। ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ ਰਾਮ ਨਾਮ ਉਰਧਾਰੇ। ਭੈਰੋ ਮਹਿਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ ਇੱਕ ਓਂਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਾਲਾਹੀ ਜਿਸ ਹਰ ਧਨ ਰਾਸ ਸੋ ਵਡਭਾਗੀ ਜਿਸ ਗੁਰਮਸਤਕ ਹਾਥ ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ। ਜਿਸ ਨਾਮ ਹਿਰਦੈ ਸੋ ਸ਼ੀਤਲ ਹੂਆ ਨਾਮ ਬਿਨਾ ਤ੍ਰਿਗ ਜੀਵਨ ਮੂਆ। ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ। ਜਿਸ ਨਾਮ ਹਿਰਦੈ ਤਿਨ ਨਉ ਨਿਧ ਪਾਈ ਨਾਮ ਬਿਨਾ ਭ੍ਰਮ ਆਵੈ ਜਾਈ। ਜਿਸ ਨਾਮ ਹਿਰਦੈ ਸੋ ਵੇ ਪਰਵਾਹਾ ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ। ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ ਨਾਮ ਬਿਨਾ ਮਨਮੁਖ ਗਾਵਾਰਾ। ਜਿਸ ਨਾਮ ਹਿਰਦੈ ਤਿਸ ਨੇ ਚਲਿਆਸਨ ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸ਼ਾਹ ਨਾਮਹੀਣ ਨਾਹੀ ਪਤ ਵੇਸਾਹ। ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ ਜਿਸ ਨਾਮ ਹਿਰਦੈ ਸੋ ਪੁਰਖ ਵਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਊਚਾ ਨਾਮ ਬਿਨਾ ਭ੍ਰਮ ਜੋਨੀ ਮੂਚਾ। ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਣ ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ ਕਹੋ ਨਾਨਕ ਤੱਤੈ ਤੱਤ ਮਿਲਾਇਆ। ਭੈਰੋ ਮਹਿਲਾ ਪੰਜਵਾਂ ਕੋਟ ਬਿਸ਼ਨ ਕੀਨੇ ਅਵਤਾਰ ਕੋਟ ਬ੍ਰਹਿਮੰਡ ਜਾ ਕੇ ਧਰਮਸ਼ਾਲ। ਕੋਟ ਮਹੇਸ਼ ਉਪਾਏ ਸਮਾਏ ਕੋਟ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਵਿੰਦ ਹਮਾਰਾ ਵਰਨਾ ਸਾਕੋ ਗੁਣ ਵਿਸਥਾਰਾ। ਰਹਾਉ ਕੋਟ ਮਾਇਆ ਜਾਂ ਕੈ ਸੇਵਕਾਏ ਕੋਟ ਜੀ ਜਾਂ ਕੀ ਸਹਿਜਾਏ। ਕੋਟ ਉਪਾਰ ਜਨਾ ਤੇਰੇ ਅੰਗ ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ ਕੋਟ ਇੰਦਰ ਠਾਡੇ ਹੈ ਦੁਆਰ। ਕੋਟ ਬੈਕੁੰਠ ਜਾਂ ਕੀ ਦ੍ਰਿਸ਼ਟੀ ਮਾਹੇ ਕੋਟ ਨਾਮ ਜਾਂ ਕੀ ਕੀਮਤ ਨਾਹੇ। ਕੋਟ ਪੂਰੀਅਤ ਹੈ ਜਾਂ ਕੈ ਨਾਦ ਕੋਟ ਅਖਾਰੇ ਚਲਿਤ ਬਿਸਮਾਦ। ਕੋਟ ਸ਼ਕਤ ਸ਼ਿਵ ਆਗਿਆਕਾਰ ਕੋਟ ਜੀ ਦੇਵੈ ਆਧਾਰ। ਕੋਟ ਤੀਰਥ ਜਾਂ ਕੇ ਚਰਨ ਮਜਾਰ ਕੋਟ ਪਵਿੱਤਰ ਜਪਤ ਨਾਮ ਚਾਰ। ਕੋਟ ਪੁਜਾਰੀ ਕਰਤੇ ਪੂਜਾ ਕੋਟ ਵਿਸਥਾਰਨ ਅਵਰ ਨ ਦੂਜਾ। ਕੋਟ ਮਹਿਮਾ ਜਾਂ ਕੀ ਨਿਰਮਲ ਹੰਸ ਕੋਟ ਉਸਤਤ ਜਾਂ ਕੀ ਕਰਤ ਬ੍ਰਹਮੰਸ। ਕੋਟ ਪਰਲੋ ਓਪਤ ਨਿਮਖ ਮਾਹੇ ਕੋਟ ਗੁਣਾ ਤੇਰੇ ਗਣੇ ਨਾ ਜਾਹੇ। ਕੋਟ ਗਿਆਨੀ ਕਥੈ ਗਿਆਨ ਕੋਟ ਧਿਆਨੀ ਧਰਤ ਧਿਆਨ। ਕੋਟ ਤਪੀਸਰ ਤਪ ਹੀ ਕਰਤੇ ਕੋਟ ਮੁਨੀਸ਼ਰ ਮੋਨ ਮਹਿ ਰਹਤੇ। ਅਵਗਤਨਾਥ ਅਗੋਚਰ ਸੁਆਮੀ ਪੂਰ ਰਹਿਆ ਘਟ ਅੰਤਰ ਜਾਮੀ। ਜਦ ਕਤ ਦੇਖੋ ਤੇਰਾ ਵਾਸਾ ਨਾਨਕ ਕਉ ਗੁਰ ਕੀਓ ਪ੍ਰਗਾਸਾ।
ਪੈਰੋ ਮਹਿਲਾ ਪੰਜਵਾਂ ਸਤਿਗੁਰ ਮੌਕੋ ਕਿਨੋ ਦਾਨ ਅਮੋਲ ਰਤਨ ਹਰ ਦੀਨੋ ਨਾਮ ਸਹਿਜ ਬਿਨੋਦ ਚੋਜ ਆਨੰਤਾ ਨਾਨਕ ਕੋ ਪ੍ਰਭ ਮਿਲਿਓ ਅਚਿੰਤਾ ਕਹੋ ਨਾਨਕ ਕੀਰਤ ਹਰ ਸਾਚੀ ਬਹੁਰ ਬਹੁਰ ਤਿਸ ਸੰਗ ਮਨ ਰਾਚੀ ਰਹਾਓ ਅਚਿੰਤ ਹਮਾਰੇ ਭੋਜਨ ਭਾਓ ਅਚਿੰਤ ਹਮਾਰੇ ਲੀਚੈ ਨਾਓ ਅਚਿੰਤ ਹਮਾਰੇ ਸ਼ਬਦ ਉਧਾਰ ਅਚਿੰਤ ਹਮਾਰੇ ਭਰੇ ਭੰਡਾਰ ਅਚਿੰਤ ਹਮਾਰੇ ਕਾਰਜ ਪੂਰੇ ਅਚਿੰਤ ਹਮਾਰੇ ਲੱਥੇ ਬਿਸੂਰੇ ਅਚਿੰਤ ਹਮਾਰੇ ਬੈਰੀ ਮੀਤਾ ਅਚਿੰਤੋ ਹੀ ਇਹ ਮਨ ਵਸ ਕੀਤਾ ਅਚਿੰਤ ਪ੍ਰਭੂ ਹਮ ਕੀਆ ਦਿਲਾਸਾ ਅਚਿੰਤ ਹਮਾਰੀ ਪੂਰਨ ਆਸਾ ਅਚਿੰਤ ਹਮਾ ਕਉ ਸਗਲ ਸਿਧਾਂਤ ਅਚਿੰਤ ਹਮ ਕਉ ਗੁਰਦੀਨੋ ਮੰਤ ਅਚਿੰਤ ਹਮਾਰੇ ਬਿਨਸੇ ਬੈਰ ਅਚਿੰਤ ਹਮਾਰੇ ਮਿਟੇ ਅੰਧੇਰ ਅਚਿੰਤੋ ਹੀ ਮਨ ਕੀਰਤਨ ਮੀਠਾ ਅਚਿੰਤੋ ਹੀ ਪ੍ਰਭ ਘਟ ਘਟ ਡੀਠਾ ਅਚਿੰਤ ਮਿਟਿਓ ਹੈ ਸਗਲੋ ਭਰਮਾ ਅਚਿੰਤ ਵਸਿਓ ਮਨ ਸੁਖ ਬਿਸ਼ਰਾਮਾ ਅਚਿੰਤ ਹਮਾਰੇ ਅਨਹਤ ਵਾਜੈ ਅਚਿੰਤ ਹਮਾਰੇ ਗੋਬਿੰਦ ਗਾਜੈ ਅਚਿੰਤ ਹਮਾਰੇ ਮਨ ਪਤੀਆਨਾ ਨਿਹਚਲ ਧਨੀ ਅਚਿੰਤ ਪਛਾਨਾ ਅਚਿੰਤੋ ਉਪਜਿਓ ਸਗਲ ਵਿਵੇਕਾ ਅਚਿੰਤ ਚਰੀ ਹੱਥ ਹਰ ਹਰ ਟੇਕਾ ਅਚਿੰਤ ਪ੍ਰਭੂ ਤੁਰ ਲਿਖਿਆ ਲੇਖ ਅਚਿੰਤ ਮਿਲਿਓ ਪ੍ਰਭ ਠਾਕੁਰ ਏਕ ਚਿੰਤ ਅਚਿੰਤਾ ਸਗਲੀ ਗਈ ਪ੍ਰਭ ਨਾਨਕ ਨਾਨਕ ਨਾਨਕਮਈ ਪੈਰੋ ਬਾਣੀ ਭਗਤਾਂ ਕੀ ਕਬੀਰ ਜੀਓ ਕਰ ਪਹਿਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਇਹ ਧਨ ਮੇਰੇ ਹਰ ਕੋ ਨਾਓਂ ਗਾਂਠ ਨਾ ਬਾਂਧੋਂ ਵੇਚ ਨਾ ਖਾਓਂ ਰਹਾਓ ਨਾਓ ਮੇਰੇ ਖੇਤੀ ਨਾਓ ਮੇਰੇ ਬਾਰੀ ਭਗਤ ਕਰੋ ਜਨ ਸ਼ਰਨ ਤੁਮਾਰੀ ਨਾਓ ਮੇਰੇ ਮਾਇਆ ਨਾਓ ਮੇਰੇ ਪੂੰਜੀ ਤੁਮੇ ਛੋੜ ਜਾਨੋ ਨਹੀਂ ਦੂਜੀ ਨਾਓ ਮੇਰੇ ਬੰਦਿਪ ਨਾਓ ਮੇਰੇ ਭਾਈ ਨਾਓ ਮੇਰੇ ਸੰਗ ਅੰਤ ਹੋਏ ਸਿਖਾਈ ਮਾਇਆ ਮੈਂ ਜਿਸ ਰੱਖੇ ਉਦਾਸ ਕਹਿ ਕਬੀਰ ਹਾਂ ਤਾਂ ਕੋ ਦਾਸ ਨਾਂਗੇ ਆਵਨ ਨਾਂਗੇ ਜਾਨਾ ਕੋਏ ਨਾ ਰਹਿ ਰਾਜਾ ਰਾਣਾ ਰਾਮ ਰਾਜਾ ਨਉ ਨਿਦ ਮੇਰੈ ਸੰਪੈ ਹੇਤ ਕਲਤ ਧਨ ਤੇਰੈ ਰਹਾਓ ਆਵਤ ਸੰਗ ਨਾ ਜਾਤ ਸੰਗਾਤੀ ਕਹਾਂ ਭਇਓ ਦਰ ਬਾਂਧੇ ਹਾਥੀ ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ ਕਹਿ ਕਬੀਰ ਕਿਸ ਗੁਣ ਵਿਚਾਰ ਚਲੇ ਜੁਆਰੀ ਦੋਏ ਹੱਥ ਝਾਰ ਮੈਲਾ ਬ੍ਰਹਮਾ ਮੈਲਾ ਇੰਦ ਰਾਉ ਮੈਲਾ ਮੈਲਾ ਹੈ ਚੰਦ ਮੈਲਾ ਮਲਤਾ ਇਹ ਸੰਸਾਰ ਇੱਕ ਹਰ ਨਿਰਮਲ ਜਾਂ ਕਾ ਅੰਤ ਨਾ ਪਾਰ ਰਹਾਓ ਮੈਲੇ ਬ੍ਰਹਿਮੰਡਾਏ ਕੈ ਈਸ਼ ਮੈਲੇ ਨਿਸਬਾਸੁਰ ਦਿਨ ਤੀਸ ਮੈਲਾ ਮੋਤੀ ਮੈਲਾ ਹੀਰ ਮੈਲਾ ਪੌਣ ਪਾਵਕ ਅਰ ਨੀਰ ਮੈਲੇ ਸ਼ਿਵ ਸ਼ੰਕਰਾ ਮਹੇਸ਼ ਮੈਲੇ ਸਿੱਧ ਸਾਧਿਕ ਅਰ ਭੇਖ ਮੈਲੇ ਜੋਗੀ ਜੰਗਮ ਜਟਾ ਸਹੇਤ ਮੈਲੀ ਕਾਇਆ ਹੰਸ ਸਮੇਤ ਕਹਿ ਕਬੀਰ ਤੇ ਜਨ ਪਰਵਾਨ ਨਿਰਮਲ ਤੇ ਜੋ ਰਾਮਹ ਜਾਨ ਮਨ ਕਰ ਮੱਕਾ ਕਿਬਲਾ ਕਰ ਦੇਹੀ ਬੋਲਣ ਹਾਰ ਪਰਮ ਗੁਰ ਏਹੀ ਕਹੋ ਰੇ ਮੁੱਲਾਂ ਬਾਂਗ ਨਿਵਾਜ ਏਕ ਮਸੀਤ ਦਸੈ ਦਰਵਾਜ ਰਹਾਓ ਮਿਸ ਮਿਲ ਤਾਮਸ ਪਰਮ ਕਦੂਰੀ ਪਾਖਲੇ ਪੰਚੈ ਹੋਏ ਸਬੂਰੀ ਹਿੰਦੂ ਤੁਰਕ ਕਾ ਸਾਹਿਬ ਏਕ ਕਹਿ ਕਰੈ ਮੁੱਲਾਂ ਕਹਿ ਕਰੈ ਸ਼ੇਖ ਕਹਿ ਕਬੀਰ ਹਉ ਭਇਆ ਦੀਵਾਨਾ ਮੁਸ ਮੁਸ ਮਨੁਆ ਸਹਿਜ ਸਮਾਨਾ ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਬਰੀ ਬਿਗਰਿਓ ਕਬੀਰਾ ਰਾਮ ਦੁਹਾਈ ਸਾਚ ਭਇਓ ਅਨ ਕਤਹਿ ਨਾ ਜਾਈ ਰਹਾਓ ਚੰਦਨ ਕੈ ਸੰਗ ਤਰਵਰ ਬਿਗਰਿਓ ਸੋ ਤਰਵਰ ਚੰਦਨ ਹੋਏ ਨਿਬਰਿਓ ਪਾਰਸ ਕੈ ਸੰਗ ਤਾਂਬਾ ਬਿਗਰਿਓ ਸੋ ਤਾਂਬਾ ਕੰਚਨ ਹੋਏ ਨਿਬਰਿਓ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮੈ ਹੋਏ ਨਿਬਰਿਓ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉਣਾ ਜਾਨਾ ਜੋ ਹੋਂ ਬੌਰਾ ਤਉ ਰਾਮ ਤੋਰਾ ਲੋਗ ਮਰਮ ਕਹਿ ਜਾਨੈ ਮੋਰਾ ਰਹਾਓ ਤੋਰੋ ਨਾ ਪਾਤੀ ਪੂਜੋ ਨਾ ਦੇਵਾ ਰਾਮ ਭਗਤ ਬਿਨ ਨਿਹਫਲ ਸੇਵਾ ਸਤਿਗੁਰ ਪੂਜੋ ਸਦਾ ਸਦਾ ਮਨਾਵੋ ਐਸੀ ਸੇਵ ਦਰਗਹਿ ਸੁਖ ਪਾਵੋ ਲੋਗ ਕਹਿ ਕਬੀਰ ਬੌਰਾਨਾ ਕਬੀਰ ਕਾ ਮਰਮ ਰਾਮ ਪਹਿਚਾਨਾ
ਉਲਟ ਜਾਤ ਕੁਲ ਦੋ ਬਿਸਾਰੀ, ਸੁਨ ਸਹਿਜ ਮਹਿਬੁਨਤ ਹਮਾਰੀ, ਹਮਰਾ ਝਗੜਾ ਰਹਾ ਨਾ ਕਉ, ਪੰਡਿਤ ਮੁੱਲਾਂ ਛਾਡੇ ਦੋ ਰਹਾਉ, ਬੁਨ ਬੁਨ ਆਪ ਆਪ ਪਹਿਰਾਵੋ, ਜਹ ਨਹੀਂ ਆਪ ਤਹਾਂ ਹੋਏ ਗਾਵੋ, ਪੰਡਿਤ ਮੁੱਲਾਂ ਜੋ ਲਿਖਦੀ ਆ, ਛਾੜ ਚੱਲੇ ਹਮ ਕਛੂ ਨ ਲੀਆ, ਹਿਰਦੈ ਇਖਲਾਸ ਨਿਰਖਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ, ਨਿਰਧਨ ਆਦਰ ਕੋਈ ਨਾ ਦੇ, ਲਾਖ ਜਤਨ ਕਰੇ ਉਹ ਚੇਤਨਾ ਧਰੇ ਰਹਾਓ, ਜੋ ਨਿਰਧਨ ਸਰਦਨ ਕਹਿ ਜਾਏ, ਆਗੇ ਬੈਠਾ ਪੀਠ ਫਿਰਾਏ, ਜੋ ਸਰਦਨ ਨਿਰਧਨ ਕਹਿ ਜਾਏ, ਦੀਆ ਆਦਰ ਲੀਆ ਬੁਲਾਏ, ਨਿਰਧਨ ਸਰਦਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ, ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕੇ ਹਿਰਦੈ ਨਾਮ ਨਾ ਹੋਈ, ਗੁਰਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹ, ਮਾਨਸ ਜਨਮ ਕਾ ਇਹੀ ਲਾਹ, ਰਹਾਓ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲਿਹਰੇ ਮਨ ਸਾਰੰਗ ਪਾਨੀ, ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ, ਜੋ ਕਿਛ ਕਰਹਿ ਸੋਈ ਅਬਸਾਰ, ਫਿਰ ਪਛੁਤਾਹ ਨਾ ਪਾਵੋ ਪਾਰ, ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਨ ਦੇਵ, ਗੁਰਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨਾ ਆਵੇ ਜੋਨੀ ਬਾਟ, ਇਹੀ ਤੇਰਾ ਅਵਸਰ ਇਹੀ ਤੇਰੀ ਬਾਰ, ਘੱਟ ਪੀਤਰ ਤੂੰ ਦੇਖ ਵਿਚਾਰ, ਕਹਿਤ ਕਬੀਰ ਜੀਤ ਕਹਿ ਹਾਰ, ਬਹੁ ਬਿਦ ਕਹਿਓ ਪੁਕਾਰ ਪੁਕਾਰ, ਸ਼ਿਵ ਕੀ ਪੁਰੀ ਬਸੈ ਬੁੱਧ ਸਾਰ, ਤਹਿ ਤੁਮ ਮਿਲ ਕੇ ਕਰਹੋ ਵਿਚਾਰ, ਈਤ ਊਤ ਕੀ ਸੋਜੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ, ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ, ਰਹਾਉ ਮੂਲ ਦੁਆਰੈ ਬੰਧਿਆ ਬੰਦ, ਰੱਬ ਉੱਪਰ ਗਹਿ ਰਾਖਿਆ ਚੰਦ, ਪੱਛਮ ਦੁਆਰੈ ਸੂਰਜ ਤਪੈ, ਮੇਰ ਡੰਡ ਸਿਰ ਉੱਪਰ ਬਸੈ, ਪਛਮ ਦੁਆਰੇ ਕੀ ਸਿਲ ਓੜ, ਤੇ ਸਿਲ ਉੱਪਰ ਖਿੜਕੀ ਔਰ, ਖਿੜਕੀ ਉੱਪਰ ਦਸਵਾਂ ਦੁਆਰ, ਕਹਿ ਕਬੀਰ ਤਾਂ ਕਾ ਅੰਤ ਨਾ ਪਾਰ, ਸੋ ਮੁੱਲਾਂ ਜੋ ਮਨ ਸਿਉਂ ਲਰੈ, ਗੁਰ ਉਪਦੇਸ਼ ਕਾਲ ਸਿਉਂ ਜੁਰੈ, ਕਾਲ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾਂ ਕੋ ਸਦਾ ਸਲਾਮ, ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬੰਦ ਹੋ ਸੁੰਦਰ ਪਾਵੋ, ਰਹਾਓ ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪਰਜਾਰੈ, ਸੁਪਨੇ ਬਿੰਦ ਨ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨ ਮਰਨਾ, ਸੋ ਸੁਰਤਾਨ ਜੋ ਦੋਇ ਸਰਤਾਨੈ, ਬਾਹਰ ਜਾਤਾ ਪੀਤਰ ਆਨੈ, ਗਗਨ ਮੰਡਲ ਮਹਿ ਲਸ਼ਕਰ ਕਰੈ, ਸੋ ਸੁਰਤਾਨ ਛਤਰ ਸਿਰ ਧਰੈ, ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ, ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰਹਿਆ ਸਮਾਏ, ਮਹਿਲਾ ਪੰਜਵਾਂ ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਕਾਲ ਅਜਾਈ ਜਾਏ, ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕਉ ਪ੍ਰਭ ਦਾਨ ਦੇਤਾ, ਰਹਾਉ ਅੰਤਰ ਦਿਓ ਨਾ ਜਾਣੈ ਅੰਧ, ਭ੍ਰਮ ਕਾ ਮੋਹਿਆ ਪਾਵੈ ਫੰਦ, ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਫਲ ਹੈ ਸੇਵ, ਜੇ ਮ੍ਰਿਤਕ ਕਉ ਚੰਦਨ ਚੜਾਵੈ, ਉਸਤੇ ਕਹੋ ਕਵਨ ਫਲ ਪਾਵੈ, ਜੇ ਮ੍ਰਿਤਕ ਕਉ ਬਿਸਟਾ ਮਾਹੇ ਰੁਲਾਈ, ਤਾਂ ਮ੍ਰਿਤਕ ਕਾ ਕਿਆ ਘਟ ਜਾਈ, ਕਹਿਤ ਕਬੀਰ ਹੋਂ ਕਹੋਂ ਪੁਕਾਰ, ਸਮਝ ਦੇਖ ਸਾਕਤ ਗਾਵਾਰ, ਦੂਜੇ ਭਾਏ ਬਹੁਤ ਘਰ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ, ਜਲ ਮਹਿ ਮੀਨ ਮਾਇਆ ਕੇ ਬੇਦੇ, ਦੀਪਕ ਪਤੰਗ ਮਾਇਆ ਕੇ ਛੇਦੇ, ਕਾਮ ਮਾਇਆ ਕੁੰਚਰ ਕਉ ਵਿਆਪੈ, ਭੁਯੰਗਮ ਭ੍ਰਿੰਗ ਮਾਇਆ ਮਹਿ ਖਾਪੇ, ਮਾਇਆ ਐਸੀ ਮੋਹਨੀ ਭਾਈ,
ਜੇਤੇ ਜੀ ਤੇਤੇ ਡਹਿਕਾਈ ਰਹਾਓ ਪੰਖੀ ਮ੍ਰਿਗ ਮਾਇਆ ਮਹਿਰਾਤੇ ਸ਼ਾਕਰ ਮਾਖੀ ਅਧਿਕ ਸੰਤਾਪੇ ਤੁਰੇ ਉਸ਼ਟ ਮਾਇਆ ਮਹਿ ਭੇਲਾ ਸਿੱਧ ਚੌਰਾਸੀ ਮਾਇਆ ਮਹਿ ਖੇਲਾ ਛੇ ਜਤੀ ਮਾਇਆ ਕੇ ਬੰਦਾ ਨਵੇਂ ਨਾਥ ਸੂਰਜ ਅਰ ਚੰਦਾ ਤਪੇ ਰਖੀਸ਼ਰ ਮਾਇਆ ਮਹਿ ਸੂਤਾ ਮਾਇਆ ਮਹਿ ਕਾਲ ਅਰ ਪੰਚ ਦੂਤਾ ਸਵਾਨ ਸਿਆਲ ਮਾਇਆ ਮਹਿਰਾਤਾ ਬੰਤਰ ਚੀਤੇ ਅਰ ਸਿੰਘਾਤਾ ਮਾਂਝਾਰ ਗਾਡਰ ਅਰ ਲੂਥਰਾ ਬਿਰਖ ਮੂਲ ਮਾਇਆ ਮਹਿ ਪਰਾ ਮਾਇਆ ਅੰਤਰ ਪੀਨੇ ਦੇਵ ਸਾਗਰ ਇੰਦਰਾ ਅਰ ਧਰ ਦੇਵ ਕਹਿ ਕਬੀਰ ਜਿਸ ਉਦਰ ਤਿਸ ਮਾਇਆ ਤਬ ਛੂਟੇ ਜਬ ਸਾਧੂ ਪਾਇਆ ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਹਿ ਆਏ ਐਸਾ ਗਿਆਨ ਵਿਚਾਰ ਮਨਾ ਹਰ ਕੀ ਨਾ ਸਿਮਰੋ ਦੁੱਖ ਭੰਜਨਾ ਰਹਾਓ ਜਬ ਲਗ ਸਿੰਘ ਰਹੇ ਬਨ ਮਾਹੇ ਤਬ ਲਗ ਬਨ ਫੁੱਲੇ ਹੀ ਨਾਹੇ ਜਬ ਹੀ ਸਿਆਰ ਸਿੰਘ ਕੋ ਖਾਏ ਫੂਲ ਰਹੀ ਸਗਲੀ ਬਨ ਰਾਏ ਜੀਤੋ ਬੁੱਢੇ ਹਾਰੋ ਤਿਰੈ ਗੁਰ ਪ੍ਰਸਾਦੀ ਪਾਰ ਉਤਰੈ ਦਾਸ ਕਬੀਰ ਕਹੇ ਸਮਝਾਏ ਕੇਵਲ ਰਾਮ ਰਹੋ ਲਿਵਲਾਏ ਸੱਤਰ ਸੈ ਸਲਾਰ ਹੈ ਜਾਂ ਕੇ ਸਵਾ ਲੱਖ ਪੈ ਕਾਂਬਰ ਤਾਂ ਕੇ ਸ਼ੇਖ ਜੋ ਕਹੀਏ ਕੋਟ ਅਠਾਸੀ ਛੱਪਨ ਕੋਟ ਜਾਂ ਕੇ ਖੇਲ ਖਾਸੀ ਮੋਹ ਗਰੀਬ ਕੀ ਕੋ ਗੁਜਰਾਵੈ ਮਜਲਸ ਦੂਰ ਮਹਿਲ ਕੋ ਪਾਵੈ ਰਹਾਓ ਤੇਤੀਸ ਕਰੋੜੀ ਹੈ ਖੇਲ ਖਾਨਾ ਚੌਰਾਸੀ ਲੱਖ ਫਿਰੈ ਦੀਵਾਨਾ ਬਾਬਾ ਆਦਮ ਕਉ ਕਿਸ ਨਦਰ ਦਿਖਾਈ ਉਨ ਭੀ ਪਿਸ਼ਤ ਕਨੇਰੀ ਪਾਈ ਦਿਲ ਖਲ ਹਲ ਜਾਂ ਕੇ ਜ਼ਰਦ ਰੂਬਾਨੀ ਛੋੜ ਕਤੇਬ ਕਰੇ ਸ਼ੈਤਾਨੀ ਦੁਨੀਆਂ ਦੋਸ਼ ਰੋਸ ਹੈ ਲੋਈ ਆਪਣਾ ਕੀ ਆ ਪਾਵੈ ਸੋਈ ਤੁਮ ਦਾਤੇ ਹਮ ਸਦਾ ਭਿਖਾਰੀ ਦਿਓ ਜਵਾਬ ਹੋਏ ਬਜ਼ਗਾਰੀ ਦਾਸ ਕਬੀਰ ਤੇਰੀ ਪਨਹਾ ਸਮਾਨਾ ਪਿਸ਼ਤ ਨਜ਼ੀਕ ਰਾਖ ਰਹਿਮਾਨਾ ਸਭ ਕੋਈ ਚਲਨ ਕਹਿਤ ਹੈ ਊਹਾਂ ਨਾ ਜਾਣੋ ਬੈਕੁੰਠ ਹੈ ਕਹਾਂ ਰਹਾਓ ਆਪ ਆਪ ਕਾ ਮਰਮ ਨਾ ਜਾਨਾ ਬਾਤਨ ਹੀ ਬੈਕੁੰਠ ਬਖਾਨਾ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਨਾਹੀ ਚਰਨ ਨਿਵਾਸ ਖਾਈ ਕੋਟ ਨਾ ਪਰਲ ਪਗਾਰਾ ਨਾ ਜਾਣੋ ਬੈਕੁੰਠ ਦੁਆਰਾ ਕਹਿ ਕਮੀਰ ਅਬ ਕਹੀਏ ਕਾਹੇ ਸਾਧ ਸੰਗਤ ਬੈਕੁੰਠੇ ਆਹੇ ਕਿਉਂ ਲੀਜੈ ਗੜ ਬੰਕਾ ਭਾਈ ਦੋਵਰ ਕੋਟ ਅਰ ਤੇਵਰ ਖਾਈ ਰਹਾਓ ਪਾਂਚ ਪਚੀਸ ਮੋਹ ਮਦ ਮਤਸਰ ਆਡੀ ਪ੍ਰਬਲ ਮਾਇਆ ਜਨ ਗਰੀਬ ਕੋ ਜੋਰ ਨਾ ਪਹੁੰਚੈ ਕਹਾਂ ਕਰੋ ਰਘੁਰਾਇਆ ਕਾਮ ਕਿਵਾਰੀ ਦੁੱਖ ਸੁਖ ਦਰਵਾਨੀ ਪਾਪ ਪੁੰਨ ਦਰਵਾਜਾ ਕ੍ਰੋਧ ਪ੍ਰਧਾਨ ਮਹਾ ਬਡ ਦੁੰਦਰ ਤਹਿ ਮਨ ਮਾਵਾਸੀ ਰਾਜਾ ਸਵਾਦ ਸਨਾਹ ਟੋਪ ਮਮਤਾ ਕੋ ਕਬੁੱਧ ਕਮਾਨ ਚੜਾਈ ਤਿਸ਼ਨਾ ਤੀਰ ਰਹੇ ਘਟ ਭੀਤਰ ਇਉਂ ਗੱਢ ਲਿਓ ਨਾ ਜਾਈ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰਹਮ ਅਗਨ ਸਹਿਜੇ ਪਰਜਾਲੀ ਇਕ ਕਹਿ ਚੋਟ ਸਿੰਝਾਇਆ ਸਤ ਸੰਤੋਖ ਲੈ ਲਰਨੇ ਲਾਗਾ ਤੋਰੇ ਦੋਏ ਦਰਵਾਜਾ ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ ਕੋ ਰਾਜਾ ਭਗਵਤ ਭੀਰ ਸ਼ਕਤ ਸਿਮਰਨ ਕੀ ਕਟੀ ਕਾਲ ਭੈ ਫਾਂਸੀ ਦਾਸ ਕਮੀਰ ਚੜਿਓ ਗੜ ਉੱਪਰ ਰਾਜ ਲਿਓ ਅਬਿਨਾਸ਼ੀ ਗੰਗ ਗੁਸਾਇਨ ਗਹਿਰ ਗੰਭੀਰ ਜੰਜੀਰ ਬਾਂਧ ਕਰ ਖਰੇ ਕਬੀਰ ਮਨ ਨਾ ਡਿੱਗੈ ਤਨ ਕਾਹੇ ਕੌ ਡਰਾਏ ਚਰਨ ਕਮਲ ਚਿੱਤ ਰਹਿਓ ਸਮਾਏ ਰਹਾਓ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮ੍ਰਿਗਸ਼ਾਲਾ ਪਰ ਬੈਠੇ ਕਬੀਰ ਕਹਿ ਕੰਬੀਰ ਕਉ ਸੰਗ ਨਾ ਸਾਥ ਜਲ ਥਲ ਰਾਖਨ ਹੈ ਰਘੁਨਾਥ ਭੈਰੋ ਕਬੀਰ ਜੀਓ ਅਸ਼ਟਪਦੀ ਘਰ ਦੂਜਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਅਗੰਮ ਦੁਰਗੰਮ ਗੜ ਰਚਿਓ ਬਾਸ ਜਾਮੈ ਜੋਤ ਕਰੇ ਪ੍ਰਗਾਸ ਬਿਜਲੀ ਚਮਕੈ ਹੋਏ ਆਨੰਦ ਜਿਹ ਪੌੜੇ ਪ੍ਰਭ ਬਾਲ ਗੋਬਿੰਦ
ਇਹ ਜਿਉ ਰਾਮ ਨਾਮ ਲਿਵ ਲਾਗੈ ਜਰਾ ਮਰਨ ਛੂਟੈ ਭ੍ਰਮ ਭਾਗੈ ਰਹਾਉ ਅਬਰਨ ਬਰਨ ਸਿਉ ਮਨ ਹੀ ਪ੍ਰੀਤ ਹਉਮੈ ਗਾਵਨ ਗਾਵਹਿ ਗੀਤ ਅਨਹਦ ਸ਼ਬਦ ਹੋਤ ਚੁਨਕਾਰ ਜਿਹ ਪੌੜੇ ਪ੍ਰਭ ਸ਼੍ਰੀ ਗੋਪਾਲ ਖੰਡਲ ਮੰਡਲ ਮੰਡਲ ਮੰਡਾ ਤ੍ਰੇ ਅਸਥਾਨ ਤੀਨ ਤ੍ਰੇ ਖੰਡਾ ਅਗੰਮ ਅਗੋਚਰ ਰਹਿਆ ਅਬ ਅੰਤ ਪਾਰ ਨਾ ਪਾਵੇ ਕੋ ਧਰਨੀ ਧਰਮੰਤ ਕਦਲੀ ਪੋਪ ਧੂਪ ਪ੍ਰਗਾਸ ਰਜ ਪੰਕਜ ਮਹਿਲੀਓ ਨਿਵਾਸ ਦੁਆਦਸ ਦਲ ਅਬ ਅੰਤਰ ਮੰਤ ਜਹ ਪੌੜੇ ਸ਼੍ਰੀ ਕਮਲਾ ਕੰਤ ਅਰਧ ਉਰਦ ਮੁਖ ਲਾਗੋ ਕਾਸ਼ ਸੁਨ ਮੰਡਲ ਮਹਿ ਕਰ ਪ੍ਰਗਾਸ ਊਹਾਂ ਸੂਰਜ ਨਾਹੀ ਚੰਦ ਆਦ ਨਿਰੰਜਨ ਕਰੇ ਆਨੰਦ ਸੋ ਬ੍ਰਹਿਮੰਡ ਪਿੰਡ ਸੋ ਜਾਨ ਮਾਨ ਸਰੋਵਰ ਕਰ ਇਸ਼ਨਾਨ ਸੋਹੰ ਸੋ ਜਾਂ ਕੋ ਹੈ ਜਾਪ ਜਾਂ ਕੋ ਲਿਪਤ ਨਾ ਹੋਏ ਪੁੰਨ ਅਰ ਪਾਪ ਅਬਰਨ ਬਰਨ ਕਾਮ ਨਹੀਂ ਸ਼ਾਮ ਅਵਰ ਨਾ ਪਾਈਏ ਗੁਰ ਕੀ ਸ਼ਾਮ ਟਾਰੀ ਨਾ ਟਰੇ ਆਵੇ ਨਾ ਜਾਏ ਸੁਨ ਸਹਿਜ ਮਹਿ ਰਹਿਓ ਸਮਾਏ ਮਨ ਮੱਦੇ ਜਾਣੈ ਜੇ ਕੋਏ ਜੋ ਬੋਲੇ ਸੋ ਆਪੇ ਹੋਏ ਜੋਤ ਮੰਤਰ ਮਨ ਅਸਥਿਰ ਕਰੈ ਕਹਿ ਕਬੀਰ ਸੋ ਪ੍ਰਾਣੀ ਤਰੈ